इस तरह लगता जिवें पंजाबी बाकी सारियां चीज़ां भुल भुला गए ने। उन्हां नूं ना तां हुण अपणियां समस्यावां याद ने, ना अपने परिवारां दीआं मुश्किलां याद ने। जे पंजाबियां दे मन दे विच कोई चीज़ है तां उह किसानां दे हक, किसानां दा अंदोलन, किसानां दीआं मंगां, किसानां दीआं सरकार दे नाल होण वालीआं मीटिंगां। कोई चंगा नतीजा निकले इस गल दा तुसीं भी इंतज़ार कर रहे हो ते इंतज़ार सानूं भी मना मुही है। उम्मीद करांगे कि सारा कुछ ठीक ठाक तरीके दे नाल निबड़ जाए। तुसीं देख रहे हो प्राइम एशिया टीवी, मैं परमवीर सिंह बाठ प्राइम फोकस प्रोग्राम दे विच तुहाडा सारिआं दा स्वागत करदा। बीते कल दे प्राइम फोकस दे विच भी आपां कुछ एक चर्चावां छेड़ियां सी, क्योंकि जदों कोई मुश्किल साडे सामने आउंदी है, खास तौर दे उत्ते वित्ती मुश्किल, अपने परिवारां दे विच ही ला लो, आपां किसानां नूं थोड़ा जिहा परे रख लैंदे, इंडस्ट्री नूं थोड़ा जिहा परे रख लैंदे, अपने परिवारां दे विच भी जे कोई दिक्कत आउंदी है। मन लो कि पहला किसी की 10,000 रुपया महीने की आमदन सी, किसी कारण दे करके उहदी आमदन 8,000 रुपया महीना रह गई, काम घट गया जां कोई होर मुश्किल आ गई, तो फिर वह 8,000 रुपया महीना जिहड़ी आमदन रह गई है उहदे लई फिर असीं दो चीज़ां कर सकते हैं कि जां तां असीं अपने खर्चे थोड़े जिहा घटा लईए, जिन्हां नूं आपां बेलोड़े खर्चे भी कह सकते हैं, जां उह खर्च जिन्हां खर्चियां तों बिना भी साडा सर सकता, एक तां असीं उह खर्च घटा लईए, जां फिर किते होर सहायक काम धंधा लभ के 2-4-5 घंटे रोज़ उस काम धंधे ते ला के अपनी आमदन पहलां वाले पद्धर ते जां पहलां तों भी वध पद्धर दे उत्ते लैके आईए। हुण इहदे विच्चों किने की करना, किहड़ा फार्मूला अडोप्ट करना, वह साढ़े सारिआं दे उत्ते आपो अपने ते निर्भर करता है। हुण आपां कई लोग देखते हैं वो शनिवार एतवार भी काम करते, भारत दे विच भी 7 दिन काम करते हैं, घरां दे विच आ के भी काम करते, किते नौकरी भी करते, किसी ने अड़के ट्यूशन पढ़ा ली, कुछ होर कर लिया, वो अपनी आमदन वधा रहे। तो कई लोग होंगे वो कहें कि असी तो भाई गड्डी ले ली है 40-50 हज़ार की, चलती उपर 10,000 रुपया उपर लाता अपना सर गया। एक बंदा कहिंदा गड्डी नवा मॉडल लेना, फीचर ही बड़े है ये, तो स्टेयरिंग भी यदा गर्म होंदा, सीटा तो बाजी वाह, वो कुतक तारियां जिहियां आप ही कर दियां। सो एक बंदे ने तो अपना स्टैंडर्ड मेनटेन रखना, दूसरे ने कहना कि भाई मैं औखा कहनू होना, तो आपां तां भाई खर्च घटा के अपना काम सार लेना। पंजाब दे किसान खनौरी ते शंभू बार्डरां दे उत्ते बैठे आ। हुण कल नूं शाम 6 बजे मीटिंग होनी है 3 केंद्रीय मंत्रियों दे नाल, हो सकदा पंजाब दे मुख मंत्री भगवंत सिंह मान साहब भी नाल ही बैठे होण, ते जदों उह मीटिंग होनी है उहदे विच फैसला होना कि पंजाब दे किसानां नूं, हरियाणे दे किसानां नूं, जां उत्तर प्रदेश दे किसानां नूं, जां भारत देश दे किसानां नूं मोदी साहब दी अगवाई वाली लगातार दूसरी बाणी बनी सरकार अपने कार्यकाल दे आखिरी दिनां दे विच की दिंदी है। ये भी हो सकता कि केंद्र सरकार के नुमाइंदे जड़े ने वो कोई ना कोई प्रस्ताव ऐसा तैयार करके लिया, जिस प्रस्ताव की किसान जथेबंदियों किसी तरह की आस ही ना हो, फिर हो सकता कि यह समा मंगण कि असी अपने किसान साथियों के नाल गलबात करके तुहानूं भल के दसांगे, जां इह इनकार कर देण कि असी थोड़ी इस तरह की मंग प्रवान कर ही नहीं सकते, तो जे इस तरह की मंग प्रवान ना करन वाली गल होवे तां फिर इहदा मतलब है कि डेडलॉक हो जूगा, तो असी बिल्कुल नहीं चाहते कि किसी भी तरह का डेडलॉक जिहड़ा किसान ते सरकार दे विचाले होवे। चलो ये कल दे उत्ते आपां छड्ड दिंदे आ। हुण बीते कल का सारा दिन बड़ा इंपोर्टेंट सी, मैं क्लीयर करदा कि एक संयुक्त किसान मोर्चा, वो जिस संयुक्त किसान मोर्चे ने पिछला अंदोलन लीड किया चलाया 13 महीने जिहड़ा चलिया सी, जदों 700 किसान जिहड़े वो दुनिया तो चले गए सी, उस संयुक्त किसान मोर्चे का इस संयुक्त किसान मोर्चा गैर राजनीतिक नूं समर्थन नहीं, वह संयुक्त किसान मोर्चा जिन्हें पिछले अंदोलन नूं लीड किया सी, वह संयुक्त किसान मोर्चा मौजूदा अंदोलन तो एक तरह के नाल लांभे है, मॉरल सपोर्ट उन्हां दी हैगी है, उदा वह कहिंदे आ कि भाई जे किसानां दे उत्ते अथरू गैस दे गोले सुट्टे जा रहे तो वह ठीक नहीं, वैसे वह कहिंदे आ कि किसानां दे नाल धक्का जिहड़ा हो रहा वह ठीक नहीं, वैसे वह कहिंदे आ कि इस अंदोलन दे विच जिहड़ियां मंगां चुकियां जा रहियां ने किसान जथेबंदियां वल्लों, किसान आगूआं वल्लों, वह ठीक ने, पर वह अपना काडर लैके उठ के इन्हां दे नाल नहीं बहिंदे। हुण वह जिहड़ा पुराना संयुक्त किसान मोर्चा जिहदे विच पंजाब दीआं बहुगिणती किसान धिरां ने, उन्होंने बीते कल पंजाब भारत बंद का सद्दा दिता सी कि जिवें भारत बंद की कॉल है किसान जथेबंदियों वल्लों, तो उहदे विच पंजाब भी तो भारत का हिस्सा, तो असी उत्थे भी बंद करना। हुण बंद चंगे तरीके होया, पंजाब दे विच तकरीबन 170 थावां दे उत्ते किसान जथेबंदियां सड़कां दे उत्ते जाके बह गईआं, तो उन्होंने चक्का जाम किया, 6-6, 7-7 घंटे भी कई सड़कां दे उत्तों कोई वहीकल गुजर नहीं सकिया।
हालांकि किसानों का दावा कि कोई एंबूलेंस होवे, कोई बच्चों को लेके जाने वाली बस होवे, जां किसी होर दा कोई एमरजेंसी काम फसिया होवे ते सानू जे वो साबित कर दिया तो असीं उहनूं जान दिता। यह गल ठीक है कि तुसीं हो सकदा कुछ कु लोगों को जान दिता होवे, पर इहदे बावजूद भी बहुत सारे लोग खज्जल होए ज़्यादा, बहुत सारे लोग खज्जल खराब होए ज़्यादा, बहुत सारे लोग जिहड़े ने उहनां नूं पता ही नहीं सी कि बस सेवा बंद हो जाणी है, क्योंकि सरकारी प्राइवेट बसा भी बीते कल किसान जथेबंदियों की बेनती के उत्ते बंद रही, बहुत सारे लोगों ने दुकाना बंद रखिया, होर बहुत सारे जिहड़े वड्डे कारोबारी ने उन्होंने भी आपो अपने कारोबारों के शटर सुट के रखे कि भाई किसान जिहड़े है उन्होंने किसानों के नाल कोई बहुत ज़्यादा चंगा वतीरा जिहड़ा वो नहीं हुंदा, इस करके आपां उन्होंने हक के हा दा नारा जिहड़ा वो मारीए जरूर। सो बीते कल पंजाब दीआं तकरीबन सारिया वड्डियां सड़कां जाम सन, थां थां दे उत्ते किसानां दे नुमाइंदे सड़कां दे उत्ते दरियां बिछा के लोगों के समेत बैठे हुए सी, ते जदों वो सारे बंदे उत्ते बैठे हुए सी तां फिर सरकार दे उत्ते प्रभाव भी तो पैना ही होया। गुरनाम सिंह चडूनी साहब ने तो हरियाणे दे विच कुछ एक टोल प्लाजे भी कुछ एक घंटिया दे लई मुफ्त कराए। इस सारे काम का मकसद होंदा सरकारां दे उत्ते प्रैशर क्रिएट करना, सरकारां दे उत्ते दबाव बनाउणा। हुण सरकारां ते किन्ना किस गल दे नाल दबाव बन सकिया वो तो पता नहीं, ये हुण कल दी मीटिंग दे उत्ते बहुता कुछ निर्भर करेगा कि कहानी किधर नूं जांदी है। हाँ इन्ना जरूर होया कि हुण जिवें किसान जथेबंदी उगराहां है, उह उगराहां जथेबंदी ने कहा कि असीं भारतीय जनता पार्टी के तीन लीडरां दे घर घेरने हैं, उन्हां दे विचों एक लीडर कैप्टन अमरिंदर सिंह, दूसरे लीडर सुनील जाखड़ ने, एक लीडर होर ने, कि तीनों लीडर पंजाब तो ने, तीनों लीडर पंजाब की जाके गल घट करते तो असीं कहिंदे जिन्हां दा घर घेर लैणा, जिथे भी ये कितने आराम करते हो असी उस थान घेर लेना, तो जो असी उस थान घेर लेंगे वो बाद दुधा दुध से पानी का पानी होजू। जे किसी लगता कि किसी बंदे ने गलती की है तो वह अपराध है, कानूनी तौर के उत्ते बख्शिया नहीं जा सकता, तो तुम कर लो जो करना, जिधरले पासे नूं तोरना तुसी तोरो। पर अजे भी कुछ एक किसान जथेबंदियां अंदोलन के हिस्सेदार ने, बहुत सारिया जथेबंदियां अजे पिछां बैठिया, उन्होंने काडर हो सकता उन्होंने उत्ते दबाव पाँदा हो भाई साढ़े भैन भरा जाके दिल्ली वाले अंदोलन के बैठे तो तुम घरें हाथ से हाथ धर के कि बह सकते हो, यह भी अपने आप के बड़ा इंपोर्टेंट है। हुण किसान जथेबंदियों के जिहड़े आगू ने उन्होंने उत्ते इस सारी प्रक्रिया की बीतती होगी कि नहीं, वो की फैसला लेंदे है कि नहीं, ये अपने आप के बहुत ज़्यादा जिहड़ा वो इंपोर्टेंट है। हुण इन्नी गल जरूर है कि बीते कल का सारा दिन जिवें किसान जथेबंदियों ने कहा कि असीं तां ज़ाबते दे विच रहिंदे हां, साडा कोई भी नौजवान जिहड़ा किसी भी तरह की कोई गलत हरकत नहीं करेगा, गलत जो थोड़ियां नज़रां च है, यानी कि वह बैरीकेड तोड़न की जिहड़ी है कोशिश नहीं करेगा। होया भी इदां ही पिछले 24 घंटिया के जां 20 घंटिया के कोई खास घटनावां नहीं हुई, अथरू गैस के गोले भी बंद रहे, पानी दीआं बिछारां भी बंद रही। हाँ जिहड़ा शंभू बॉर्डर है वो उत्ते जरूर इदां होया कि एक दो बारी जिहड़े आ वो अथरू गैस के गोले सिट्टे गए, वह भी उस वेले जदों पंजाब के किसानों के कुछ एक लोग किसान से गैर किसान से आप उधरले पासे नहीं पैंदे, जदों वो हरियाणे की पुलिस वालों तो पैरामिलिट्री फोर्सिस वालों लाए गए बैरीकेडा के कोल जाते भी एक दो बारी उदों सिट्टे गए, ये तो अगे पिछे नहीं। हुण देखते हैं कहानी किधर जाती है, पर किसान अंदोलन ने बहुत कुछ पंजाब का मूँह महांदरा जिहड़ा वो तब्दील करना, जे इस अंदोलन चलाउण वाले जिहड़े किसान आगू ने वह निरपक्षता दे नाल अगे वधे, जे उन्हां दे मन दे विच किसी भी तरह कोई दूसरी प्लैनिंग जिहड़ी वह ना चलती होवे, कहानी तां अगले पासे नूं वधनी है, वह नहीं वधनी। बाकी लोग इंतजार कर रहे, लोगों के इंतजार के नाल नाल बहुत सारिया चीज़ां होर भी जिहड़ियां वह वेखण वालियां होणगियां, क्योंकि इस सारी प्रक्रिया दे विच जिहदे आपां कल गल कीती सी कि किसानों के बहुत सारे बखरेवे ने, किसानों का जमीन के नाल मोह बहुत होंदा, तो उस जमीन के एक इंच टुकड़े दे लई भी जिहड़े वो किसान ने अपने सके भरावां नाल भिड़ जांदे आ, अपने माँ बाप नाल भिड़ जांदे आ, आपदे होर जिहड़े पुत भतीजे होंदे आ उन्हां दे नाल भिड़ जांदे आ। पंजाब च आम ही होंदा कि आपां तां जमीन फिर अजे ना करा के रखी है भाई, मुड़ के रोटी किहने देनी है, वो सारियां चीज़ां भी चलदियां। पर किसान अंदोलन जिस मोड़ ते पुज्जिया, केंद्र सरकार के तीन मंत्री जिहड़े ने वह लगातार आ रहे हैं, गलबात कर रहे हैं, भलके शाम 6 बजे तक का उन्होंने समा मंगिया, तो उस दिन का इंतजार जिहड़ा वह कर लेना चाहिए, पर जाबता बना के रखना किसान आगुआ की जिम्मेवारी है। इदा नहीं कि जदों उन्होंने भाषण देने का मौका आया जां कोई गल करन दा मौका आया तो आ गए, ऊं उत्थे रहना नहीं, क्योंकि जिहड़े थोड़े सद्दे ते आए हैं ना उन्होंने कोई प्लैन नहीं, जिहड़े थोड़े सद्दे ते आए है वह जोश के नाल आए है,
ਤੇ ਜਦੋਂ ਤੁਸੀਂ ਉਹਨਾਂ ਦੇ ਜੋਸ਼ ਨੂੰ ਹੋਸ਼ ਦੇ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕਰੋਗੇ ਕਿ ਚੁੱਪ ਕਰਕੇ ਬਹਿ ਜਾਓ ਬਈ, ਆਪਾਂ 2-3 ਦਿਨ ਕਿਤੇ ਜਾਣਾ ਨਹੀਂ ਬਈ, ਤੁਸੀਂ ਘਰ ਵੀ ਵਾਪਸ ਨਹੀਂ ਜਾਣਾ, ਤਾਂ ਫਿਰ ਹੋ ਸਕਦਾ ਕਿ ਉਹਨਾਂ ਦੇ ਵਿੱਚੋਂ ਕਈ ਬੰਦੇ ਇੰਨੇ ਜ਼ਾਬਤੇ ਵਾਲੇ ਨਾ ਹੋਣ ਤੇ ਉਹ ਕਹਿਣ ਘਰੋਂ ਤਾਂ ਇਹ ਕਹਿ ਕੇ ਲਿਆ ਸੀ ਕਿ ਦਿੱਲੀ ਜਾਣਾ, ਹੁਣ ਸਾਨੂੰ 5-6 ਦਿਨ ਹੋ ਗਏ, ਤੁਸੀਂ ਇੱਥੇ ਬਿਠਾ ਕੇ ਰੱਖਿਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਾਲ ਨਾ ਕਰੋ, ਫੈਸਲਾ ਹੋਲਣ ਦਿਓ। ਜੇ ਕੋਈ ਫੈਸਲਾ ਹੋ ਜਾਏ, ਜੇ MSP ਮਿਲ ਜਾਏ, ਜੇ ਕੇਸ ਵਾਪਸ ਹੋ ਜਾਣ, ਜੇ ਲਖੀਮਪੁਰ ਖੀਰੀ ਵਾਲਿਆਂ ਨੂੰ 10-10 ਲੱਖ ਰੁਪਈਆ ਮਿਲ ਜਾਏ, ਮਾੜਾ ਕੀ ਹੈ? ਦੱਸੋ ਨਾ ਮਾੜਾ ਕੀ ਹੈ? ਜੇ ਮਾੜਾ ਕੁਛ ਨਹੀਂ ਤਾਂ ਫਿਰ ਉਧਰਲੇ ਪਾਸੇ ਤੁਰਨ ਦੇਣਾ ਚਾਹੀਦਾ, ਤੇ ਜੇ ਆਪਾਂ ਤੁਰਨ ਵੀ ਨਹੀਂ ਦਿੰਦੇ ਤਾਂ ਫਿਰ ਉਹਦਾ ਨਤੀਜਾ ਨਿਕਲਣਾ ਨਹੀਂ। ਪਿਛਲੀ ਵਾਰੀ ਨੁਕਸਾਨ ਸਰਕਾਰ ਦਾ ਵੀ ਹੋਇਆ ਤੇ ਨੁਕਸਾਨ ਕਿਸਾਨ ਜਥੇਬੰਦੀਆਂ ਦਾ ਵੀ ਹੋਇਆ ਸੀ, ਤੇ ਉਸ ਤਰ੍ਹਾਂ ਦੇ ਸੰਭਾਵੀ ਨੁਕਸਾਨ ਤੋਂ ਬਚਣ ਦੇ ਲਈ ਕਮਿਊਨੀਕੇਸ਼ਨ ਸਟਰੋਂਗ ਚਾਹੀਦੀ ਹੈ, ਆਪਸ ਦੇ ਵਿੱਚ ਗੱਲਬਾਤ, ਆਪਸ ਦੇ ਵਿੱਚ ਸਲਾਹ ਮਸ਼ਵਰਾ ਜਿਹੜਾ ਉਹ ਬੜਾ ਮਜ਼ਬੂਤ ਚਾਹੀਦਾ, ਜੇ ਉਹ ਨਾ ਹੋਵੇ ਤਾਂ ਔਖਾ। ਹਾਂ, ਇਸ ਕਿਸਾਨ ਅੰਦੋਲਨ ਦਾ ਸਿਆਸੀ ਪਾਰਟੀਆਂ 'ਤੇ ਬੜਾ ਪ੍ਰਭਾਵ ਪਿਆ। ਕਿਸਾਨ ਅੰਦੋਲਨ ਦਾ ਜ਼ਿਕਰ ਆਪਾਂ ਕਰ ਰਹੇ ਸੀ ਕਿਉਂਕਿ 2 ਦਿਨ ਅਗਲੇ ਬੜੇ ਇੰਪੋਰਟੈਂਟ ਨੇ। ਪਹਿਲੀ ਗੱਲ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਫਰਾਖਦਿਲੀ ਦਿਖਾਓ, ਤੁਸੀਂ ਵੱਡਾ ਦਿਲ ਦਿਖਾਓ। ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਗੱਲ ਕਰਦਾ, ਤੁਸੀਂ ਇਕੱਠੇ ਹੋ ਕੇ ਬਹਿ ਲਓ, ਤੁਸੀਂ ਮੀਟਿੰਗ ਕਰ ਸਕਦੇ ਹੋ। ਪੰਜਾਬ 'ਚ ਹੀ ਉਹ ਕਿਹੜਾ ਦਿੱਲੀ ਆਉਣਾ ਪੈਣਾ, ਪੰਜਾਬ ਦੇ ਕਿਸੇ ਵੀ ਕੋਨੇ ਤੋਂ ਜੇ ਆਪਾਂ ਸ਼ੰਭੂ ਬੈਰੀਅਰ ਤੱਕ ਪਹੁੰਚਣਾ ਹੋਵੇ ਤਾਂ 3-3.5 ਘੰਟੇ ਤੋਂ ਵੱਧ ਦਾ ਸਮਾਂ ਨਹੀਂ ਲੱਗਦਾ, ਬੜੀ ਹੱਦ ਇੰਨਾ ਹੀ ਸਮਾਂ। ਤੁਸੀਂ ਆਪ ਕਰਦੇ ਹੋ ਟੈਲੀਫੋਨ ਬਾਕੀ ਜਥੇਬੰਦੀਆਂ ਨੂੰ ਕਿ ਭਾਈ ਨਾਲ ਤੁਰੋ ਸਾਡੇ, ਆਪਣੀਆਂ ਮੰਗਾਂ ਤਾਂ ਸਾਂਝੀਆਂ ਨੇ ਨਾ। ਕੋਈ ਵੀ ਜਥੇਬੰਦੀ ਇੱਦਾਂ ਦੀ ਤਾਂ ਨਹੀਂ ਜਿਹੜੀ ਕਹਿੰਦੀ ਕਿ ਸਾਨੂੰ MSP ਚਾਹੀਦੀ ਨਹੀਂ, ਜਾਂ ਪੰਜਾਬ ਦੇ ਕਿਸਾਨ ਨੂੰ ਸਹੀ ਖਾਦਾਂ ਨਹੀਂ ਚਾਹੀਦੀਆਂ। ਉਹਨਾਂ ਨੂੰ ਤਾਂ ਪਤਾ ਨਾ ਬਿਲਕੁਲ ਕਿ ਉਹ ਸਾਰਾ ਟੀਚਾ ਇੱਕ ਹੈ। ਜੇ ਟੀਚਾ ਇੱਕ ਹੈ, ਜੇ ਤੁਸੀਂ ਹੀਰੋ ਨਹੀਂ ਬਣਨਾ ਚਾਹੁੰਦੇ, ਜੇ ਤੁਸੀਂ ਇਸ ਜਿੱਤ ਦਾ ਸਿਹਰਾ ਜਾਂ ਹਾਰ ਦੀ ਜ਼ਿੰਮੇਵਾਰੀ ਨਹੀਂ ਲੈਣਾ ਚਾਹੁੰਦੇ, ਫਿਰ ਕਿਹੜੀ ਗੱਲ ਹੈ? ਫਿਰ ਤਾਂ ਕਰੋ ਟੈਲੀਫੋਨ ਉਹਨਾਂ ਨੂੰ। ਇਲੈਕਸ਼ਨ ਦੇ ਵਿੱਚ ਖੜ੍ਹੇ ਹੋਏ ਨੇ ਨਾ ਬੰਦੇ, ਉਹਦਾ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚੋਂ ਸਸਪੈਂਡ ਵੀ ਤਾਂ ਉਹ ਕਰਕੇ ਰੱਖੇ ਆ। ਚਲੋ ਉਹ ਵੀ ਛੱਡਿਆ, ਉਹ ਵੀ ਕੋਈ ਗੱਲ ਨਹੀਂ, ਉਹਦੇ 'ਤੇ ਤੁਸੀਂ ਜੋ ਕਰਨਾ ਉਹ ਆਪਣੇ ਹਿਸਾਬ ਦੇ ਨਾਲ ਜਿਹੜਾ ਉਹ ਅਗਲੇ ਪਾਸੇ ਨੂੰ ਕਰਦੇ ਹੋ। ਪਰ ਇੰਨੀ ਗੱਲ ਬਿਲਕੁਲ ਜ਼ਰੂਰ ਹੈ ਕਿ ਜੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਤਾਂ ਇਹਨਾਂ ਦਾ ਪ੍ਰਭਾਵ 2-3 ਗੁਣਾ 4 ਗੁਣਾ ਹੋ ਜੂ, ਫਿਰ ਸਾਰੇ ਬੰਦੇ ਤੁਹਾਡੇ ਸਾਹਮਣੇ ਝੁੱਕ ਝੁੱਕ ਕੇ ਸਲਾਮਾਂ ਕਰਨਗੇ। ਪਰ ਜੇ ਇੱਦਾਂ ਦੇ ਹਾਲਾਤ ਰਹੇ ਕਿ ਤੁਸੀਂ ਇੱਕਮੁੱਠ ਨਾ ਹੋਏ, ਤੁਸੀਂ ਇੱਕ ਦੂਜੇ ਦੀਆਂ ਬਦਖੋਈਆਂ ਹੀ ਕਰਦੇ ਰਹੇ, ਤਾਂ ਫਿਰ ਅਗਲਿਆਂ ਨੂੰ ਵੀ ਪਤਾ ਲੱਗ ਜਾਣਾ ਕਿ ਭਾਈ ਜੇ ਇੱਕ ਪਾਸਿਓਂ ਕੰਮ ਤੱਤਾ ਤਾਂ ਦੂਸਰੇ ਪਾਸਿਓਂ ਹਵਾ ਦੇ ਦਿੱਤੀ ਜਾਵੇ, ਉਹਦੇ ਤੋਂ ਬਚਣਾ। ਹੁਣ ਕੋਈ ਬੰਦਾ ਆਖ ਸਕਦਾ ਕਿਸਾਨ ਅੰਦੋਲਨ ਦਾ ਕੀ ਹੈ, ਕਿਸਾਨ ਉੱਥੇ ਜਾ ਕੇ ਬੈਠੇ ਹੈ, ਕਿਸੇ ਨੂੰ ਕੋਈ ਫਰਕ ਨਹੀਂ। ਬਹੁਤ ਫਰਕ ਹੈ, ਸਾਡੀਆਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਬੜਾ ਫਰਕ ਹੈ। ਲੋਕ ਸਭਾ ਦੀ ਚੋਣ ਸਿਰ 'ਤੇ ਹੈ, ਇੱਕ ਦਿਨ ਵੀ ਗਵਾਉਣਾ ਨਹੀਂ ਚਾਹੁੰਦੇ ਇਹ ਲੀਡਰ, ਇੱਕ ਦਿਨ ਵੀ। ਰੋਜ਼ ਕਿਤੇ ਨਾ ਕਿਤੇ ਜਾਂਦੇ ਆ, ਰੈਲੀਆਂ ਕਰਨ ਲਈ ਜਾਂਦੇ ਆ, ਮੀਟਿੰਗਾਂ ਕਰਨ ਲਈ ਜਾਂਦੇ ਆ, ਕਿਸੇ ਨਾ ਕਿਸੇ ਬੰਦੇ ਨੂੰ ਆਪੋ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਾਉਣ ਜਾਂਦੇ ਆ। ਹੁਣ ਉਹ ਤਾਂ ਵੱਡੀਆਂ ਰੈਲੀਆਂ ਕਰਨਾ ਚਾਹੁੰਦੇ ਸੀ, ਉਹ ਤਾਂ ਰੋਡ ਸ਼ੋਅ ਕਰਨਾ ਚਾਹੁੰਦੇ ਸੀ, ਉਹ ਤਾਂ ਹੁਣ ਬਿਲਕੁਲ ਚੰਗੇ ਤਰੀਕੇ ਸਟਾਰਟਅਪ ਲੈਣਾ ਚਾਹੁੰਦੇ ਸੀ ਕਿ ਮੈਂ ਪੰਜਾਬ ਦੇ ਵਿੱਚ ਜਾ ਕੇ ਤਾਂ ਠਾ ਕਰਾ ਦੇਣੀ, ਗੱਲ ਕਿਹੜੀ ਹੈ? ਪਰ ਇੱਦਾਂ ਹੋ ਨਹੀਂ ਸਕਿਆ, ਇੱਦਾਂ ਗੱਲ ਨਿਬੜੀ ਨਹੀਂ। ਹੁਣ ਠਾ ਕਿੱਦਾਂ ਹੋ ਸਕਦੀ ਹੈ, ਕਿਵੇਂ ਕਹਾਣੀ ਅਗਲੇ ਪਾਸੇ ਨੂੰ ਤੁਰ ਸਕਦੀ ਹੈ, ਇਹ ਦੇਖਣਾ ਜਿਹੜਾ ਉਹ ਬੜਾ ਜ਼ਰੂਰੀ ਹੈ। ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੇ 18 ਤਰੀਕ ਦੀ, ਜਾਣੀ ਕਿ ਆਉਣ ਵਾਲੇ ਕੱਲ੍ਹ ਦੀ, ਭਲਕ ਦੀ ਇੱਕ ਰੈਲੀ ਰੱਖੀ ਸੀ ਨਕੋਦਰ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਹਰ ਲੋਕ ਸਭਾ ਹਲਕਾ ਜਿਹੜਾ ਪੰਜਾਬ ਦਾ ਉੱਥੇ ਰੈਲੀ ਕਰ ਰਿਹਾ, ਅਤੇ ਰੈਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਆਉਂਦੇ ਆ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਆਉਂਦੇ ਆ। ਉਹ ਫਿਰ ਦੋਵੇਂ ਮੁੱਖ ਬੁਲਾਰੇ ਹੁੰਦੇ ਆ, ਦੋਵੇਂ ਇਕੱਠੇ ਹੁੰਦੇ ਆ, ਕਿਉਂਕਿ ਆਮ ਆਦਮੀ ਪਾਰਟੀ ਨੂੰ ਚੰਗੇ ਤਰੀਕੇ ਪਤਾ ਕਿ ਜੇ ਲੋਕ ਸਭਾ ਦੇ ਵਿੱਚ ਇੱਕ ਵਾਰ ਫਿਰ, ਚੌਥੀ ਵਾਰ ਕਹਿ ਦੇਵਾਂ, ਇੱਕ ਵਾਰੀ 4 ਬੰਦੇ ਜਿੱਤ ਗਿਆ ਸੀ, ਇੱਕ ਵਾਰੀ ਭਗਵੰਤ ਮਾਨ ਸਾਹਿਬ ਇਕੱਲੇ ਜਿੱਤੇ, ਦੂਸਰਾ ਤੀਸਰੀ ਵਾਰੀ ਜਲੰਧਰ ਵਾਲਾ ਸੁਸ਼ੀਲ ਰਿੰਕੂ ਜਿੱਤ ਗਿਆ, ਜੇ ਚੌਥੀ ਵਾਰੀ ਵੀ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੇ ਵਿੱਚ ਆਪਣਾ ਖਾਤਾ ਖੋਲ੍ਹਣਾ, ਸਭ ਤੋਂ ਸੁਰੱਖਿਅਤ ਪੰਜਾਬ ਹੈ। ਦਿੱਲੀ ਵਾਲਿਆਂ ਨੇ ਆਮ ਆਦਮੀ ਪਾਰਟੀ ਦਾ ਕਦੇ MP ਨਹੀਂ ਜਿਤਾਇਆ, ਇਸੇ ਕਰਕੇ ਆਮ ਆਦਮੀ ਪਾਰਟੀ ਉੱਥੇ ਬਹੁਤਾ ਜ਼ੋਰ ਨਹੀਂ ਲਾਉਂਦੀ। ਹੁਣ ਜਦੋਂ ਦਿੱਲੀ ਵਾਲਿਆਂ ਨੇ ਨਹੀਂ ਜਿਤਾਇਆ ਤੇ ਹੋਰ ਕਿਸੇ ਸੂਬੇ ਨੇ ਕਿਹੜਾ ਜਿਤਾਇਆ? ਇੱਥੋਂ ਤੱਕ ਕਿ ਉੱਤਰ ਪ੍ਰਦੇਸ਼ ਤੋਂ ਜਾ ਕੇ ਅਰਵਿੰਦ ਕੇਜਰੀਵਾਲ ਖਲੋਤ ਸੀ, ਉਹਨਾਂ ਨੂੰ ਕਿਹੜਾ ਉੱਥੋਂ ਦੇ ਲੋਕਾਂ ਨੇ ਜਿਤਾਤਾ? ਠੀਕ ਹੈ, ਦੂਸਰੇ ਨੰਬਰ 'ਤੇ ਆਏ ਸੀ, ਠੀਕ ਹੈ, 1 ਲੱਖ ਤੋਂ ਵੱਧ ਵੋਟ ਉਹਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਦੇ ਖਿਲਾਫ਼ ਵੀ ਪੈ ਗਏ ਸੀ, ਪਰ ਇਹਦੇ ਬਾਵਜੂਦ ਵੀ ਜਿਤਾਇਆ ਤਾਂ ਨਹੀਂ। ਹਰਿਆਣਾ ਕੇਜਰੀਵਾਲ ਸਾਹਿਬ ਦਾ ਆਪਣਾ ਸੂਬਾ, ਉੱਥੋਂ ਕਿਹੜਾ ਕਦੇ ਆਮ ਆਦਮੀ ਪਾਰਟੀ ਦਾ ਖਾਤਾ ਤੱਕ ਨਹੀਂ ਅੱਜ ਤੱਕ ਖੁੱਲ੍ਹਾ? ਪੰਜਾਬ 'ਚ ਸਰਕਾਰ ਵੀ ਬਣੀ, ਪੰਜਾਬ 'ਚ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਵੀ ਰਹੀ, ਅਤੇ ਪੰਜਾਬ ਤੋਂ ਬਹੁਤ ਕੁਝ ਜਿਹੜਾ ਗ੍ਰਹਿਣ ਕੀਤਾ ਆਮ ਆਦਮੀ ਪਾਰਟੀ ਨੇ। ਹੁਣ ਹੋਇਆ ਕੀ ਹੈ, ਹੁਣ ਕਹਾਣੀ ਕਿੱਥੇ ਆ ਗਈ? ਆਮ ਆਦਮੀ ਪਾਰਟੀ ਨੂੰ ਰੈਲੀ ਮੁਲਤਵੀ ਕਰਨੀ ਪਈ, ਹਾਲਾਂਕਿ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕੋਈ ਸਪਸ਼ਟ ਇਹਦਾ ਕਾਰਨ ਦੱਸਿਆ, ਪਰ ਕਿਸਾਨ ਅੰਦੋਲਨ ਹੀ ਸਭ ਤੋਂ ਵੱਡਾ ਕਾਰਨ ਹੈ। ਕਿਸਾਨ ਅੰਦੋਲਨ ਦੇ ਕਰਕੇ ਜਿਸ ਤਰੀਕੇ ਦਾ ਮਾਹੌਲ ਬਣਿਆ ਉਹ ਸਭ ਤੋਂ ਵੱਡਾ ਕਾਰਨ ਲੱਗਦਾ, ਕਿਉਂਕਿ ਕਿਸਾਨ ਅੰਦੋਲਨ ਤੋਂ ਬਾਅਦ
ਜੇ ਤਾਂ ਕੰਮ ਨਿਬੜ ਜਾਵੇ ਫਿਰ ਜਿਹੜੀ ਮਰਜ਼ੀ ਰੈਲੀ ਕਰੋ, ਨਹੀਂ ਤਾਂ ਹੋ ਸਕਦਾ ਕਿ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ 'ਤੇ ਵਿਰੋਧ ਕਰੀ ਜਾਣ ਕਿ ਭਾਈ ਦੇਖੋ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਸਾਡੇ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹ ਤਾਂ ਬਾਰਡਰ ਮੱਲ ਕੇ ਬੈਠੇ ਆ ਕਿ ਸਾਨੂੰ ਸਾਡੇ ਹੱਕ ਚਾਹੀਦੇ ਆ। ਅਤੇ ਦੂਸਰੇ ਪਾਸੇ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਵੀ ਜੇ ਕੋਈ ਪਾਰਟੀ ਰੈਲੀ ਕਰਦੀ ਆ, ਬਹੁਤ ਵੱਡਾ ਕੋਈ ਐਲਾਨ ਕਰਦੀ ਆ, ਪੋਲੀਟੀਕਲ ਐਲਾਨ, ਤਾਂ ਉਹਦਾ ਹੋ ਸਕਦਾ ਕਿ ਉਹਨੂੰ ਉਲਟਾ ਹੀ ਪੈ ਜਾਵੇ। ਇਸ ਕਰਕੇ ਆਮ ਆਦਮੀ ਪਾਰਟੀ ਨੇ ਆਪਣੀ ਰੈਲੀ ਰੱਦ ਕਰਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਿਹੜਾ ਥੋੜ੍ਹਾ ਪ੍ਰਭਾਵ ਪਿਆ? ਮਾਝੇ ਤੋਂ ਸ਼ੁਰੂ ਕੀਤੀ ਸੀ 1 ਫਰਵਰੀ ਤੋਂ ਉਹਨਾਂ ਨੇ ਪੰਜਾਬ ਬਚਾਓ ਯਾਤਰਾ, ਮਾਝਾ ਕੰਪਲੀਟ ਕਰਕੇ ਮਸਾਂ ਮਾਲਵੇ ਦੇ ਵਿੱਚ ਗਈ, ਅਤੇ ਮਾਲਵੇ ਦੇ ਵੀ ਜਦੋਂ ਉਹਨਾਂ ਖੇਤਰਾਂ ਦੇ ਵਿੱਚ ਜਾਣਾ ਸੀ ਜਿੱਥੋਂ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬੀਬੀ ਹਰਸਿਮਰਤ ਕੌਰ ਬਾਦਲ ਵੱਖ ਵੱਖ ਹਲਕਿਆਂ ਤੋਂ ਜਿਹੜੇ ਹੈ ਉਹ ਐਮ ਪੀ ਚੁਣੇ ਗਏ ਸੀ, ਅਤੇ ਉੱਧਰ ਜਦੋਂ ਯਾਤਰਾ ਲੰਘਣੀ ਸੀ ਉਸ ਵੇਲੇ ਅਕਾਲੀ ਦਲ ਨੂੰ ਫੈਸਲਾ ਕਰਨਾ ਪਿਆ। ਫੈਸਲਾ ਕੀ ਫੈਸਲਾ ਕਰਨਾ ਪਿਆ ਕਿ ਭਾਈ ਅਸੀਂ ਆਪਣੀ ਪੰਜਾਬ ਬਚਾਓ ਯਾਤਰਾ ਮੁਲਤਵੀ ਕਰਦੇ ਹਾਂ, ਅਸੀਂ ਆਪਣੀ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਉਹ ਅੱਗੇ ਪਾ ਦਿੰਦੇ ਹਾਂ, ਅਣਮਿੱਥੇ ਸਮੇਂ ਲਈ ਅੱਗੇ ਪਾ ਦਿੰਦੇ ਹਾਂ, ਕਿਉਂਕਿ ਉਦੋਂ ਤੱਕ ਸਾਰਾ ਕੁਝ ਜਿਹੜਾ ਦਰੁਸਤ ਵੀ ਤਾਂ ਕਹਿੰਦੇ ਜੀ ਕਰਨਾ, ਕੋਰ ਕਮੇਟੀ ਦੀ ਬੈਠਕ ਤੱਕ ਸੱਦਣੀ ਪਈ। ਹੁਣ ਜੇ ਇੱਕ ਪਾਰਟੀ ਪੰਜਾਬ ਦੀ ਉਹਨੂੰ ਆਪਣੀ ਹੋਂਦ ਦੇ ਉੱਤੇ ਖਤਰਾ ਦੀਦਾ, ਉਹ ਫਿਰ ਅੱਗੇ ਜਾ ਕੇ ਆਪਣਾ ਕਹਾਣੀ ਜਿਹੜੀ ਅੱਗੇ ਲੈ ਕੇ ਆਉਂਦੀ ਆ ਕਿ ਆਪਾਂ ਮੁਲਤਵੀ ਕਰਦੇ ਹਾਂ ਸਾਰਾ ਕੁਛ, ਸਾਰਾ ਕੁਛ ਯਾਤਰਾ ਵੀ ਮੁਲਤਵੀ ਕਰ ਦਿੱਤੀ ਹੈ, ਜਿਹੜੀ ਉਹਨਾਂ ਦੇ ਲਈ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੰਪੋਰਟੈਂਟ ਬਹੁਤ ਹੈ। ਇਹਦੇ ਤੋਂ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਕਿਸਾਨੀ ਵੋਟ ਬੈਂਕ ਦੇ ਵਿੱਚ ਤਾਕਤ ਕਿੰਨੀ ਹੈ। ਜੇ ਹੁਣ ਭਾਰਤੀ ਜਨਤਾ ਪਾਰਟੀ ਵਾਲੇ ਵੀ ਇਸ ਮੁੱਦੇ ਦੇ ਉੱਤੇ ਅੱਗੇ ਆਉਂਦੇ ਆ, ਤਾਂ ਇਹਦਾ ਮਤਲਬ ਹੈ ਕਿ ਕਿਤੇ ਨਾ, ਕਿਉਂਕਿ ਬੀਜੇਪੀ ਦੀ ਤੁਸੀਂ ਕੋਈ ਵੱਡੀ ਸਰਕਾਰ ਨਹੀਂ ਦੇਖੀ, ਬੀਜੇਪੀ ਦੀ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਕੋਈ ਵੱਡੀ ਰੈਲੀ ਦੇਖੀ, ਬੀਜੇਪੀ ਦੁਆਰਾ ਕਿਸੇ ਵੱਡੀ ਰੈਲੀ ਦੀ ਅਨਾਊਂਸਮੈਂਟ ਹੁੰਦੀ ਦੇਖੀ ਨਹੀਂ। ਇਹਦਾ ਮਤਲਬ ਹੈ ਕਿ ਕਹਾਣੀਆਂ ਬੜੀਆਂ ਸਿੱਧੀਆਂ ਨੇ, ਉਹ ਕਹਾਣੀਆਂ ਹੁਣ ਟੇਢੀਆਂ ਨਹੀਂ ਰਹੀਆਂ। ਕਾਂਗਰਸ ਪਾਰਟੀ ਦੀ ਹਰਿਆਣੇ ਇਕਾਈ ਨੇ ਵੀ ਆਪਣੇ ਕਈ ਸਮਾਗਮ ਰੱਦ ਕੀਤੇ ਆ। ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਕੋਲ ਬਹੁਤ ਜ਼ਿਆਦਾ ਸਰਗਰਮੀ, ਕਾਂਗਰਸ ਪਾਰਟੀ ਸਰਗਰਮੀ ਨਹੀਂ ਕਰ ਰਹੀ ਇਸ ਵੇਲੇ, ਕਿਉਂਕਿ ਉਹਨਾਂ ਨੂੰ ਵੀ ਪਤਾ ਕੀ ਪਤਾ ਕਹਾਣੀ ਕਿੱਧਰਲੇ ਪਾਸੇ ਨੂੰ ਚਲੇ ਜਾਣੀ ਹੈ। ਸੋ ਕੁੱਲ ਮਿਲਾ ਕੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸਿਆਸੀ ਪਾਰਟੀਆਂ ਪੰਜਾਬ ਦੇ ਵਿੱਚ ਆਪਣੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਜਿੰਨਾ ਜ਼ਿਆਦਾ ਤੇਜ਼ ਕਰਨਾ ਚਾਹੁੰਦੀਆਂ ਸੀ ਉਨੀਆਂ ਤੇਜ਼ ਹੋ ਨਹੀਂ ਸਕੀਆਂ। ਹੁਣ ਤਾਂ ਸਗੋਂ ਜਿੰਨੀ ਦੇਰ ਕਿਸਾਨ ਅੰਦੋਲਨ ਚੱਲਣਾ ਸੀ ਤਾਂ ਕਹਿੰਦੇ ਕੱਲ੍ਹ ਨੂੰ ਖਤਮ ਹੋ ਜੇ, ਅਸੀਂ ਤਾਂ ਕਹਿੰਦੇ ਕੱਲ੍ਹ ਨੂੰ ਸਹਿਮਤੀ ਬਣ ਜਾਏ, ਪਰ ਜੇ ਬਾਈ ਚਾਂਸ ਨਹੀਂ ਬਣਦੀ, ਜੇ ਖੁਦਾ ਨਾ ਖਾਸਤਾ ਸਹਿਮਤੀ ਨਹੀਂ ਬਣਦੀ, ਫਿਰ ਕਹਾਣੀ ਕਿੱਧਰਲੇ ਪਾਸੇ ਨੂੰ ਜਾਊਗੀ। ਇਹਦੇ ਨਾਲ ਨਾਲ ਹੁਣ ਤੁਸੀਂ ਹੋਰ ਦੇਖੋ, ਇੱਥੇ ਤੱਕ ਨਹੀਂ ਗੱਲ ਰੁਕਣੀ, ਗੱਲ ਤਾਂ ਬਹੁਤ ਦੂਰ ਤੱਕ ਜਾਣੀ ਹੈ। ਭਾਰਤੀ ਜਨਤਾ ਪਾਰਟੀ ਦੇ ਨਾਲ ਅਕਾਲੀ ਦਲ ਦੇ ਸਮਝੌਤੇ ਦਾ ਰੌਲਾ ਪੈਂਦਾ ਸੀ ਨਾ ਕਿ ਬੀਜੇਪੀ ਅਤੇ ਅਕਾਲੀ ਦਲ ਸਮਝੌਤਾ ਹੋ ਸਕਦਾ। ਹੁਣ ਪਿਛਲੇ 3 ਦਿਨਾਂ ਤੋਂ ਤੁਸੀਂ ਕਿਤੇ ਨਾ ਥਾਂ ਸੁਣਿਆ, ਹਾਲਾਂਕਿ ਅਕਾਲੀ ਦਲ ਨੂੰ ਬਸਪਾ ਛੱਡ ਗਈ ਹੈ, ਜੇ ਮੀਡੀਆ ਜਿਹੜੇ ਕਿਆਫੇ ਨੇ ਉਹਦੇ ਉੱਤੇ ਜਾਈਏ ਤਾਂ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਦਾ ਸਮਝੌਤਾ ਹੋ ਜਾਣਾ, ਜੇ ਆਪਾਂ ਉੱਧਰਲੇ ਪਾਸੇ ਤੁਰੀਏ ਤਾਂ, ਅਤੇ ਜੇ ਸਮਝੌਤਾ ਹੋ ਜਾਂਦਾ ਤਾਂ ਫਿਰ ਭਾਈ ਕਿਸਾਨ ਅੰਦੋਲਨ ਰਾਹ 'ਚ ਰੁਕਾਵਟ ਨਹੀਂ ਬਣੂ। ਆ ਜਿਹੜੇ ਅਥਰੂ ਗੈਸ ਦੇ ਗੋਲੇ ਡਿੱਗ ਰਿਹਾ, ਇਹੋ ਜਿਹਾ ਕੁਛ ਹੋਰ ਡਿੱਗ ਰਿਹਾ, ਲੋਕ ਤਾਂ ਇਹੀ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਕੇਂਦਰ ਦੇ ਵਿੱਚ ਵੀ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਹਰਿਆਣੇ ਦੇ ਵਿੱਚ ਵੀ, ਕੀ ਅਕਾਲੀ ਦਲ ਏਡਾ ਵੱਡਾ ਜੋਖਮ ਲੈ ਸਕਦਾ ਕਿ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਲੋਕਾਂ ਦਾ ਥੋੜ੍ਹਾ ਜਿਹਾ ਗੁੱਸਾ ਧਿਰ ਵੱਲ ਹੈ, ਸੱਤਾਧਾਰੀ ਧਿਰ ਵੱਲ, ਅਤੇ ਉਹਨਾਂ ਦੇ ਨਾਲ ਕਿਤੇ ਜਾ ਕੇ ਸਮਝੌਤਾ ਜਿਹੜਾ ਉਹ ਕੀਤਾ ਜਾ ਸਕਦਾ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਇਹਦਾ ਮਤਲਬ ਹੈ ਕਿ ਭਵਿੱਖ ਦੇ ਗੱਠਜੋੜਾਂ ਦੇ ਉੱਤੇ ਵੀ ਕਿਸਾਨਾਂ ਦਾ ਇਹ ਅੰਦੋਲਨ ਅਸਰ ਪਾ ਰਿਹਾ, ਹਿਮਾਚਲ ਦੇ ਟੂਰਿਜ਼ਮ ਦੇ ਉੱਤੇ ਅਸਰ ਪੈ ਰਿਹਾ, ਪੰਜਾਬ ਦੀ ਇੰਡਸਟਰੀ ਦੇ ਉੱਤੇ ਅਸਰ ਪੈ ਰਿਹਾ, ਇੱਥੋਂ ਦੇ ਕਿਸਾਨਾਂ ਦੇ ਉੱਤੇ ਅਸਰ ਪੈ ਰਿਹਾ ਜਿਹੜੇ ਆਪਣੇ ਘਰ ਬਾਰ ਛੱਡ ਕੇ ਉੱਥੇ ਜਾ ਕੇ ਜਿਹੜੇ ਉਹ ਬੈਠੇ ਆ। ਮੈਂ ਇੱਥੇ ਇੱਕ ਗੱਲ ਹੋਰ ਹੀ ਦੱਸਦੇ ਹਾਂ, ਜਦੋਂ ਆਪਾਂ ਅਕਾਲੀ ਭਾਜਪਾ ਅਤੇ ਬਸਪਾ ਦਾ ਜ਼ਿਕਰ ਕੀਤਾ, ਹੁਣ ਚਰਚਾ ਚੱਲਦੀ ਕਿ ਬਸਪਾ ਨੇ ਕਿਉਂ ਅਕਾਲੀ ਦਲ ਦਾ ਸਾਥ ਛੱਡਿਆ। ਦੇਖੋ ਉਹਦੇ ਵਿੱਚ ਇੱਕ ਚਰਚਾ ਤਾਂ ਇਹ ਚੱਲਦੀ ਆ ਕਿ ਅਕਾਲੀ ਦਲ ਬਸਪਾ ਨੂੰ ਸਿਰਫ ਇੱਕੋ ਹੀ ਸੀਟ ਦਿੰਦਾ ਸੀ, ਇਹ ਚਰਚਾ, ਇਹਦੀ ਅਸੀਂ ਪੁਸ਼ਟੀ ਨਹੀਂ ਕਰਦੇ, ਇੱਕੋ ਹੀ ਸੀਟ। ਅਤੇ ਬਹੁਜਨ ਸਮਾਜ ਪਾਰਟੀ ਚਾਹੁੰਦੀ ਸੀ 3 ਸੀਟਾਂ ਤਾਂ ਛੱਡੋ, 3 ਤਾਂ ਜ਼ਰੂਰੀ ਨੇ, ਜੇ ਤੁਸੀਂ 3 ਨਹੀਂ ਛੱਡਦੇ ਤਾਂ ਫਿਰ ਔਖਾ। ਹੁਣ 3 ਨਹੀਂ ਛੱਡੀਆਂ, ਅਤੇ ਜਦੋਂ 3 ਨਹੀਂ ਛੱਡਣੀਆਂ ਸੀ ਸੀਟਾਂ, ਚਲੋ ਇੱਕ 'ਤੇ ਗੱਲ ਬਣ ਗਈ, ਅਗਲਿਆਂ ਨੇ ਕਿਹਾ ਬਾਹਰ ਚੱਲਦੇ ਹਾਂ। ਫਿਰ ਇਹ ਵੀ ਪਤਾ ਲੱਗਿਆ ਕਿ ਮਸਲਾ ਇੱਥੇ ਤੱਕ ਨਹੀਂ ਸੀ, ਮਸਲਾ ਇੱਥੇ ਤੱਕ ਸੀ ਕਿ ਕਈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇੱਥੋਂ ਤੱਕ ਵੀ ਸਮਝਦੇ ਸੀ ਕਿ ਬਸਪਾ ਨਾਲ ਸਮਝੌਤਾ ਅਕਾਲੀ ਦਲ ਲਈ ਘਾਟਾ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜੀ ਅਕਾਲੀ ਦਲ ਦੀ ਵੋਟ ਹੈ ਉਹ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਦੇ ਕਹਿਣ ਦੇ ਉੱਤੇ, ਜਿੱਥੋਂ ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਖੜਾ ਹੁੰਦਾ, ਉੱਥੇ ਉਹ ਉਸ ਕੈਂਡੀਡੇਟ ਨੂੰ ਅਕਾਲੀ ਦਲ ਦੀਆਂ ਵੋਟਾਂ ਤਾਂ ਭੁਗਤ ਜਾਂਦੀਆਂ, ਪਰ ਜਿਨ੍ਹਾਂ ਜਿਨ੍ਹਾਂ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੁੰਦੇ ਆ, ਉੱਥੋਂ ਬਸਪਾ ਦੀਆਂ ਅੱਧੀਆਂ ਵੋਟਾਂ ਵੀ ਮਸਾਂ ਅਕਾਲੀ ਦਲ ਨੂੰ ਭੁਗਤਦੀਆਂ। ਇੱਥੇ ਤੱਕ ਆ ਗਿਆ ਕੰਮ ਕਿ ਅਕਾਲੀ ਦਲ ਨੂੰ ਬਸਪਾ ਦੀਆਂ ਵੋਟਾਂ ਨਹੀਂ ਭੁਗਤਦੀਆਂ, ਸਗੋਂ ਉਹ ਕਹਿੰਦੇ ਜੀ ਆ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਵਰਕਰ ਹੈ ਜਾਂ ਸਪੋਰਟਰ ਹੈ, ਉਹ ਜੇ ਬਸਪਾ ਨੂੰ ਵੋਟ ਨਾ ਪਾ ਸਕੇ ਤਾਂ ਉਹ ਅਕਾਲੀ ਦਲ ਨੂੰ ਵੋਟ ਨਹੀਂ ਪਾਉਂਦਾ, ਉਹ ਕਾਂਗਰਸ 'ਚ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦਾ। ਇਸੇ ਕਰਕੇ ਕਹਿੰਦੇ ਜੀ ਕਈਆਂ ਦੇ ਸੋਚਿਆ ਕਿ ਰਣਨੀਤੀ ਹੈ ਕਿ ਭਾਈ ਆਪਾਂ ਇੱਦਾਂ ਕਰੀਏ, ਰੌਲਾ ਰੱਪਾ ਉੱਥੇ ਜਾ ਕੇ ਪਾਈਏ, ਤਾਂ ਇਹ ਵੀ ਕਹਿ ਦਈਏ ਕਿ ਆਹ ਦੇਖੋ ਇੱਦਾਂ ਕਰਦੇ ਆ,
ਇਹ ਵੀ ਕਹਿ ਦਈਏ ਕਿ ਆਹ ਦੇਖੋ ਜੀ ਹਾਲਾਤ ਕਿੱਧਰਲੇ ਪਾਸੇ ਨੂੰ ਗਏ ਆ। ਹੁਣ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਅਕਾਲੀ ਦਲ ਦੇ ਕਈ ਲੀਡਰ ਇਹ ਸਮਝਦੇ ਆ ਕਿ ਜਿੱਦਾਂ ਵੱਡੇ ਬਾਦਲ ਸਾਹਿਬ ਕਰਦੇ ਹੁੰਦੇ ਸੀ, ਵੱਡੇ ਬਾਦਲ ਸਾਹਿਬ ਨੇ ਬਹੁਤਾ ਸਮਾਂ ਬਸਪਾ ਨੂੰ ਸਾਰੀਆਂ ਸੀਟਾਂ ਦੇ ਉੱਤੇ ਚੋਣ ਲੜਨ ਦੇ ਲਈ ਇੱਕ ਤਰ੍ਹਾਂ ਦੇ ਮਜਬੂਰ ਕੀਤਾ ਸੀ, ਸਿਆਸੀ ਤੌਰ ਦੇ ਉੱਤੇ ਗਿਣਤੀਆਂ ਹੁੰਦੀਆਂ ਨਾ। ਹੁਣ ਅਕਾਲੀ ਦਲ ਦੇ ਕਈ ਲੀਡਰ ਇਹ ਮੰਨ ਕੇ ਚੱਲਦੇ ਆ, ਪ੍ਰਧਾਨ ਸਾਹਿਬ ਨੂੰ ਸਲਾਹਾਂ ਦਿੰਦੇ ਆ ਕਿ ਜੀ ਤੁਸੀਂ ਇਹਨਾਂ ਨੂੰ ਇਕੱਲਿਆਂ ਚੋਣਾਂ ਲੜਨ ਦਿਓ, ਇਹ ਇਕੱਲਿਆਂ ਚੋਣਾਂ ਜਦੋਂ ਲੜਨਗੇ ਤਾਂ ਫਿਰ ਉਹਦੇ ਤੋਂ ਬਾਅਦ ਕਹਾਣੀ ਜਿਹੜੀ ਹੈ ਉਹ ਸਮਝ ਆ ਜੂ। ਇਕੱਲਿਆਂ ਚੋਣਾਂ ਕੀ ਲੜਨ ਦੇਣੀ, ਉਹਨਾਂ ਨੂੰ ਲੱਗਦਾ ਫਿਰ ਬਸਪਾ ਦਾ ਵੋਟ ਬੈਂਕ ਬਸਪਾ ਨੂੰ ਭੁਗਤਦਾ, ਉੱਥੇ ਨਾ ਉਹ ਕਾਂਗਰਸ ਨੂੰ ਜਾਊਗਾ ਨਾ ਆਮ ਆਦਮੀ ਪਾਰਟੀ ਨੂੰ ਜਾਊਗਾ। ਇਸ ਕਰਕੇ ਜੇ ਬਸਪਾ ਦਾ ਵੋਟ ਬੈਂਕ ਉਹ ਕਹਿੰਦੇ ਬਸਪਾ ਨੂੰ ਵੀ ਭੁਗਤ ਜਾਵੇ ਤਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਲਈ ਸਥਿਤੀ ਥੋੜ੍ਹੀ ਜਿਹੀ ਜਿਹੜੀ ਉਹ ਸਾਜ਼ਗਾਰ ਹੋ ਸਕਦੀ ਹੈ। ਬਾਕੀ ਦੇਖਦੇ ਹਾਂ, ਸਿਆਸਤ ਦੇ ਵਿੱਚ ਕਿਸੇ ਵੀ ਸੰਭਾਵਨਾ ਦਾ ਅੰਤ ਨਹੀਂ ਹੁੰਦਾ। ਜੇ ਇੱਥੇ ਨਿਤਿਸ਼ ਕੁਮਾਰ ਹੋਈ ਇੱਕ ਦਿਨ ਪਹਿਲਾਂ ਤੱਕ ਕਹਿੰਦੇ ਸੀ ਕਿ ਭਾਜਪਾ ਨਾਲ ਤਾਂ ਕਦੇ ਵੀ ਨਹੀਂ ਜਾਊਂ, ਭਾਜਪਾ ਨਾਲ ਕਾਹਨੂੰ ਜਾਣਾ, ਸਾਡਾ ਤਾਂ ਗੱਠਜੋੜ ਹੈਗਾ, ਫਿਰ ਚਲੇ ਹੀ ਗਏ ਨਾ। ਇਹਦੇ ਤੋਂ ਇਲਾਵਾ ਹੋਰ 20 ਜਿਹੜੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ। ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਨੂੰ ਕਿੰਨਾ ਕੋਸਦੇ ਹੁੰਦੇ ਸੀ, ਅੱਜ ਉਹ ਭਾਰਤੀ ਜਨਤਾ ਪਾਰਟੀ 'ਚ ਹੀ ਨੇ। ਇਸੇ ਤਰੀਕੇ ਕਈ ਬੰਦੇ ਵੱਖ ਵੱਖ ਸੂਬਿਆਂ ਦੇ ਜਿਹੜੇ ਹੈ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਤਾਂ ਪਹਿਲਾਂ ਕਾਂਗਰਸ ਪਾਰਟੀ ਨੂੰ ਕੋਸਦੇ ਹੁੰਦੇ ਸੀ। ਸੋ ਇਹ ਸਾਰੀ ਸਿਚੁਏਸ਼ਨ ਇਸ ਲਈ ਪੈਦਾ ਹੋ ਗਈ ਹੈ। ਅਕਾਲੀ ਦਲ ਦਾ ਇਹ ਪੈਂਤਲਾ ਅਕਾਲੀ ਦਲ ਨੂੰ ਮਹਿੰਗਾ ਪਏਗਾ ਜਾਂ ਸਸਤਾ ਪਏਗਾ, ਜੇ ਭਵਿੱਖ ਦੇ ਵਿੱਚ ਕੋਈ ਸਮਝੌਤਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੋਣ ਦੀ ਕੋਸ਼ਿਸ਼ ਹੁੰਦੀ ਹੈ ਤੇ ਉਸ ਵੇਲੇ ਫਿਰ ਕਿਸਾਨ ਜਥੇਬੰਦੀਆਂ ਨੂੰ ਜਵਾਬ ਕੀ ਦੇਣਾ, ਇਹ ਵੀ ਕਿਤੇ ਨਾ ਕਿਤੇ ਤਿਆਰੀ ਕਰਕੇ ਰੱਖਣੀ ਪਊ। ਪਰ ਕੁੱਲ ਮਿਲਾ ਕੇ ਕਿਸਾਨ ਅੰਦੋਲਨ ਨੇ ਸਿਆਸੀ ਪਾਰਟੀਆਂ ਦਾ ਗਣਿਤ ਵਿਗਾੜ ਕੇ ਰੱਖ ਦਿੱਤਾ। ਸਿਆਸੀ ਪਾਰਟੀਆਂ ਨੂੰ ਸਮਝ ਨਹੀਂ ਆਉਂਦੀ ਕਿ ਲੋਕ ਸਭਾ ਦੀਆਂ ਚੋਣਾਂ ਸਿਰ 'ਤੇ ਨੇ, ਅਸੀਂ ਕਰੀਏ ਤਾਂ ਕਰੀਏ ਕੀ, ਉਹ ਸਟੇਜ 'ਤੇ ਨਹੀਂ ਚੜ੍ਹਨ ਦਿੰਦੇ। ਇਹ ਆਪਣੀਆਂ ਸਟੇਜਾਂ ਲਾਉਣ ਲੱਗੇ ਥੋੜ੍ਹਾ ਜਿਹਾ ਡਰਦੇ ਆ ਕਿ ਭਾਈ ਲੋਕ ਕਿਤੇ ਸਾਡੇ 'ਤੇ ਨਾ ਗੁੱਸੇ ਹੋ ਜਾਣ, ਅਤੇ ਜਦੋਂ ਇਸ ਤਰ੍ਹਾਂ ਦੀ ਸਥਿਤੀ ਹੈ ਤਾਂ ਅਗਲਿਆਂ ਨੂੰ ਫਿਰ ਇੰਤਜ਼ਾਰ ਹੀ ਕਰਨਾ ਪਊਗਾ, ਕਿਉਂਕਿ ਇੰਤਜ਼ਾਰ ਤੋਂ ਬਿਨਾਂ ਉਹਨਾਂ ਦੇ ਕੋਲ ਚੁਆਇਸ ਕੋਈ ਨਹੀਂ। ਕਦੇ ਕਦੇ ਐਂ ਲੱਗਦਾ ਹੁੰਦਾ ਕਿ ਕਾਹਨੂੰ ਅਸੀਂ ਰੋਜ਼ ਖਪੀ ਜਾਂਦੇ ਹਾਂ, ਪਤਾ ਨਹੀਂ ਤੁਸੀਂ ਗੱਲ ਸੁਣਦੇ ਵੀ ਹੋ ਕਿ ਨਹੀਂ। ਜੇ ਸੁਣਦੇ ਵੀ ਹੋ ਤਾਂ ਜਿਹੜੀ ਗੱਲ ਕੁਝ ਠੀਕ ਹੁੰਦੀ ਆ ਉਹਨੂੰ ਅੱਗੇ ਪਹੁੰਚਾਉਂਦੇ ਵੀ ਹੋ ਕਿ ਨਹੀਂ, ਕਿਉਂਕਿ ਪੈਸੇ ਇੱਧਰ ਉੱਧਰ ਡਿੱਗ ਪੈਣ, ਪੈਸੇ ਖਰਾਬ ਹੋ ਜਾਣ ਕੋਈ ਗੱਲ ਨਹੀਂ, ਘਰ ਛੋਟਾ ਬਣ ਜਾਵੇ ਵੱਡਾ ਬਣ ਜਾਵੇ ਕੋਈ ਗੱਲ ਨਹੀਂ, ਪਰ ਜਦੋਂ ਕਿਸੇ ਦੀ ਜਾਨ ਜਾਂਦੀ ਹੈ ਉਹ ਵੀ ਕਿਸੇ ਦੂਸਰੇ ਦੀ ਗਲਤੀ ਦੇ ਨਾਲ, ਦੂਸਰੇ ਦੀ ਅਣਗਹਿਲੀ ਦੇ ਨਾਲ, ਦੂਸਰੇ ਦੀ ਲਾਪਰਵਾਹੀ ਦੇ ਨਾਲ, ਦੂਸਰੇ ਦੀ ਘੱਟ ਸਿਆਣਪ ਦੇ ਨਾਲ, ਫਿਰ ਦੁੱਖ ਬਣਾਉਂਦਾ ਕਿ ਆਹ ਕੀ ਹੋ ਗਿਆ ਵੀ, ਇਹ ਕਿਵੇਂ ਵਾਪਰ ਗਿਆ। ਹੁਣ ਆਪਾਂ ਚਾਈਨਾ ਡੋਰ ਦੀ ਗੱਲ ਜਿਹੜੀ ਹੈ ਉਹ ਕਰਦੇ ਹੁੰਦੇ ਹਾਂ ਕਿ ਪਤੰਗ ਚੜਾਉਣ ਦੇ ਲਈ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕੋਈ ਪਲਾਸਟਿਕ ਦੀ ਡੋਰ ਵੀ ਕਹਿੰਦੇ ਆ। ਹੁਣ ਪਤੰਗ ਚੜਾਉਣਾ ਚੜਾ ਲਓ, ਇੰਨੀ ਤਿੱਖੀ ਡੋਰ ਹੈ, ਇੰਨੀ ਖਤਰਨਾਕ ਡੋਰ ਹੈ ਕਿ ਜਿਹੜੇ ਬੰਦੇ ਨੇ ਤੁਣਕਾ ਵੀ ਮਾਰਨਾ ਨਾ ਉਸ ਡੋਰ ਦੇ ਨਾਲ, ਤਾਂ ਜੇ ਉਹਨੇ ਇੱਥੇ ਉਂਗਲੀ 'ਤੇ ਕੈਪ ਨਾ ਚੜਾ ਕੇ ਤੁਣਕਾ ਮਾਰਿਆ ਤਾਂ ਧਾਗੇ ਨਾਲ ਉਹਦੀ ਉਂਗਲੀ ਵੱਢੀ ਜਾਊਗੀ, ਇੰਨੀ ਖਤਰਨਾਕ ਹੈ। ਹੁਣ ਉਹ ਸਪੈਸ਼ਲ ਉਂਗਲੀਆਂ 'ਤੇ ਚੜਾਉਣ ਵਾਲੇ ਉਹ ਆ ਗਿਆ ਪਲਾਸਟਿਕ ਜਿਹਦੇ ਕਵਰ ਕਿ ਭਾਈ ਇਹਦੇ ਨਾਲ ਫਿਰ ਪਤੰਗ ਚੜਾਓ। ਬੜੀ ਅਜੀਬ ਸਥਿਤੀ ਹੈ, ਚਾਈਨਾ ਡੋਰ ਮਹਿੰਗੀ ਵੀ ਬਥੇਰੀ ਆਉਂਦੀ ਆ, ਇਹਦੇ ਬਾਵਜੂਦ ਵੀ ਕਰੇਜ਼ ਬੜਾ। ਹੁਣ ਨੁਕਸਾਨ ਕਿੰਨੇ ਹੋ ਰਹੇ ਆ, ਆਪਾਂ ਰੋਜ਼ ਖਬਰਾਂ ਕੀਤੀਆਂ, ਹਰ ਰੋਜ਼ ਤਪਾ ਮੰਡੀ ਦੀ ਖਬਰ, ਦਸੂਹੇ ਦੀ ਖਬਰ, ਮੋਗੇ ਦੀ ਖਬਰ, ਜਲੰਧਰ ਦੀ ਖਬਰ, ਹੁਣ ਇੱਕ ਹੋਰ ਖਬਰ ਆ ਗਈ। ਉਹ ਖਬਰ ਨੇ ਵੀ ਇੱਕ ਵਾਰ ਫਿਰ ਸੋਚਣ ਲਈ ਮਜਬੂਰ ਕਰ ਦਿੱਤਾ। ਖਬਰ ਜ਼ਿਲ੍ਹਾ ਜਲੰਧਰ ਦੇ ਆਦਮਪੁਰ ਦੀ ਹੈ। 14 ਸਾਲਾਂ ਦਾ ਇੱਕ ਮੁੰਡਾ ਆਪਣੇ ਭਰਾ ਦੇ ਨਾਲ ਸਕੂਟੀ 'ਤੇ ਜਾਂਦਾ ਸੀ, ਘਰ ਦੇ ਕਿਸੇ ਕੰਮ ਪਤਾ ਨਹੀਂ ਕੰਮ ਕਰਾ ਕੇ ਆਉਂਦਾ ਸੀ ਜਾਂ ਅਜੇ ਕੰਮ ਹੀ ਜਾਂਦਾ ਸੀ। ਹੁਣ ਉਹ ਜਿਹੜਾ 14 ਸਾਲ ਦਾ ਮੁੰਡਾ ਹੈ, ਤੁਸੀਂ ਅੰਦਾਜ਼ਾ ਲਾਓ ਕਿ ਸਕੂਟਰੀ 'ਤੇ ਜਾ ਰਿਹਾ, ਆਪਣੇ ਘਰ ਤੋਂ ਸਿਰਫ 1 ਕਿਲੋਮੀਟਰ ਦੂਰ ਰਹਿ ਗਿਆ, 2-3 ਮਿੰਟ ਹੋਰ ਲੱਗਦੇ ਤਾਂ ਉਹਨੇ ਘਰੇ ਅੱਪੜ ਜਾਣਾ ਸੀ। ਅਚਾਨਕ ਇੱਕ ਧਾਗਾ ਜਿਹਾ ਆਣ ਕੇ ਉਹਦੇ ਗਲ ਦੇ ਵਿੱਚ ਫਿਰਦਾ ਅਤੇ ਉਹਦੇ ਭਰਾ ਦੇ ਵੀ, ਉਸੇ ਵੇਲੇ ਸਕੂਟਰੀ ਛੁੱਟ ਜਾਂਦੀ ਹੱਥੋਂ, ਮੁੰਡਾ ਡਿੱਗ ਪੈਂਦਾ, ਦੋਵੇਂ ਡਿੱਗ ਪੈਂਦੇ ਆ। ਇੱਕ ਥੋੜ੍ਹਾ ਜਿਹਾ ਠੀਕ ਸੀ, ਅਜੇ ਉਹਦੇ ਸੱਟਾਂ ਬਹੁਤੀਆਂ ਨਹੀਂ ਸੀ ਲੱਗੀਆਂ, ਲੱਗੀਆਂ ਤਾਂ ਸੀ, ਪਰ ਉਹ ਜਿਹੜਾ ਮੁੰਡਾ ਡਿੱਗਿਆ ਥੱਲੇ ਉਹਦੇ ਬੁਰੀ ਤਰ੍ਹਾਂ ਗਰਦਨ ਕੱਟੀ ਗਈ ਸੀ, ਧੌਣ ਵੱਢੀ ਗਈ ਸੀ ਬੁਰੀ ਤਰ੍ਹਾਂ, ਬਹੁਤ ਡੂੰਘੀ। ਉਹਦੇ ਵੱਡੇ ਭਰਾ ਨੇ ਦੱਸਿਆ ਜਿਹੜਾ ਨਾਲ ਡਿੱਗਿਆ ਸੀ, ਉਹ ਕਹਿੰਦੇ ਬਹੁਤ ਮਿੰਤ ਤਰਲਾ ਕੀਤਾ, ਬੜੇ ਲੋਕਾਂ ਨੂੰ ਹੱਥ ਦਿੱਤਾ, ਪਰ ਜਦੋਂ ਖੂਨ ਦੇਖਦੇ ਸੀ ਤਾਂ ਫਿਰ ਸਾਨੂੰ ਕਿਤੇ ਲੈ ਕੇ ਨਹੀਂ ਗਏ, ਅਤੇ ਜਦੋਂ ਤੱਕ ਮੁੰਡੇ ਨੂੰ ਇੱਕ ਰਾਹਗੀਰ ਨੇ ਹਸਪਤਾਲ ਪਹੁੰਚਾਇਆ ਉਦੋਂ ਤੱਕ ਮੁੰਡੇ ਦੀ ਮੌਤ ਹੋ ਚੁੱਕੀ ਸੀ, ਕਿਉਂਕਿ ਧਾਰਾਂ ਤਾਂ ਖੂਨ ਦੀਆਂ ਵਗਦੀਆਂ ਸੀ। ਕਾਹਦੇ ਨਾਲ ਗਰਦਨ ਵੱਢੀ ਗਈ, ਕਿਸੇ ਨੇ ਕਿਰਪਾਨ ਨਹੀਂ ਮਾਰੀ, ਕਿਸੇ ਨੇ ਬੰਦੂਕ ਨਹੀਂ ਮਾਰੀ, ਕਿਸੇ ਨੇ ਛੁਰੀ ਨਾਲ ਕਤਲ ਨਹੀਂ ਕੀਤਾ, ਇਹ ਚਾਈਨਾ ਡੋਰ ਫਸੀ ਉਹਦੇ ਗਲੇ 'ਚ, ਚਾਈਨਾ ਡੋਰ, ਮੁੰਡਾ ਮਰ ਗਿਆ, 14 ਸਾਲਾਂ ਦਾ ਮੁੰਡਾ। ਪਰਿਵਾਰ ਦਾ ਕੀ ਹਾਲ ਹੋਊਗਾ ਤੁਸੀਂ ਅੰਦਾਜ਼ਾ ਲਾਓ, ਹਿਸਾਬ ਕਿਤਾਬ ਲਾਓ। ਹੁਣ ਅਸੀਂ ਇਸ ਤਰੀਕੇ ਦੀ ਮਾਨਸਿਕਤਾ ਦੇ ਮਾਲਕ ਹੋ ਗਏ ਕਿ ਜੇ ਚਾਈਨਾ ਡੋਰ ਤੋਂ ਬਿਨਾਂ ਸਾਡੇ ਤੋਂ ਪਤੰਗ ਹੀ ਨਹੀਂ ਚੜ੍ਹਦਾ, ਸਧਾਰਨ ਡੋਰ ਜਿਹੜੀ ਆ ਉਹਦੇ ਨਾਲ ਪਤੰਗ ਨਹੀਂ ਚੜ੍ਹਦਾ, ਤੁਸੀਂ ਸਾਬਿਤ ਕੀ ਕਰਨਾ ਚਾਹੁੰਦੇ ਹੋ? ਜੇ ਤੁਹਾਡਾ ਪਤੰਗ ਕੱਟਿਆ ਜਾਊ ਤਾਂ ਤੁਹਾਡਾ ਕੀ ਨੁਕਸਾਨ ਹੋਜੂ? ਜੇ ਤੁਸੀਂ ਕਿਸੇ ਦੂਸਰੇ ਦਾ ਪਤੰਗ ਕੱਟ ਲਓਗੇ ਤਾਂ ਤੁਹਾਨੂੰ ਕਿੰਨੀ ਕੁ ਆਮਦਨ ਹੋਜੂ?
ਇਸ ਕਰਕੇ ਆ ਜਿਹੜਾ ਆਦਮਪੁਰ ਦੇ ਵਿੱਚ ਇੱਕ 14 ਸਾਲ ਦਾ ਮੁੰਡਾ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਣ ਕੇ ਮਾਰਿਆ ਗਿਆ, ਉਹਦੇ ਤੋਂ ਬਾਅਦ ਤਾਂ ਮੈਂ ਇਹੀ ਕਹਿੰਦਾ ਕਿ ਤੁਸੀਂ ਥੋੜ੍ਹਾ ਜਿਹਾ ਹੁਣ ਧਿਆਨ ਰੱਖੋ, ਖਾਸ ਤੌਰ ਦੇ ਉੱਤੇ ਪ੍ਰਸ਼ਾਸਨ ਵਾਲਿਓ, ਤੁਹਾਡੀ ਡਿਊਟੀ ਹੈ। ਪਤੰਗ ਕੀ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਚਾਈਨਾ ਡੋਰ ਕਿੱਥੋਂ ਵਿਕਦੀ ਹੈ? ਨਹੀਂ ਪਤਾ ਲੱਗਦਾ ਤਾਂ ਕੋਈ ਨਹੀਂ, ਜਿਹੜੇ ਪਤੰਗ ਚੜ੍ਹਾਉਂਦੇ ਨੇ ਉਹਨਾਂ ਦੀ ਨਿਗਾਹ ਰੱਖੋ। ਤਾਂ ਜੇ ਕੋਈ ਚਾਈਨਾ ਡੋਰ ਨਾਲ ਪਤੰਗ ਚੜ੍ਹਾਉਂਦਾ ਤਾਂ ਉਹਨੂੰ ਪੁੱਛੋ, ਪਰਿਵਾਰ ਦੇ ਸਾਹਮਣੇ ਬਿਠਾ ਕੇ ਪੁੱਛੋ ਕਿ ਕਿੱਧਰੋਂ ਬਈ ਕੀ ਮਾਹੌਲ ਹੈ, ਕੀ ਕੰਮ ਕਰ ਹੈ, ਕਿੱਧਰੋਂ ਆਏ, ਰੋਜ਼ ਦੋ ਤਿੰਨ ਚਾਰ ਘੰਟੇ ਜਾਂਦੇ ਆ, ਕਿਤੇ ਉਹ ਗਲਤ ਚੀਜ਼ ਹੈ ਜਾਂ ਸਹੀ ਚੀਜ਼ ਹੈ। ਪਤਾ ਲਾਉਣਾ ਤਾਂ ਬੜਾ ਜ਼ਰੂਰੀ ਹੈ ਨਾ। ਹੁਣ ਉਹਨਾਂ ਨੂੰ ਪਤਾ ਲਾਉਣਾ ਚਾਹੀਦਾ ਕਿ ਭਾਈ ਜਿਹੜਾ ਨਿਆਣਾ ਪਤੰਗ ਚੜ੍ਹਾਉਂਦਾ ਚਾਈਨਾ ਡੋਰ ਵਾਲਾ, ਉਹਨੂੰ ਟਰੇਸ ਕਰੋ। ਉਹਨੂੰ ਨਹੀਂ ਕੁਛ ਕਹਿਣਾ, ਉੱਤੇ ਪਰਚਾ ਕਰਨ ਦੀ ਲੋੜ ਨੂੰ ਉਹਨੂੰ ਕਹਿਣਾ ਇੱਕੋ ਹੀ ਗੱਲ ਦੱਸ ਦੇ, ਲਿਆਇਆ ਕਿੱਥੋਂ ਆ, ਕਿੱਥੋਂ ਲਿਆਇਆ ਤੂੰ ਚਾਈਨਾ ਡੋਰ? ਅਤੇ ਕੋਈ ਨਾ ਕੋਈ ਸਟੋਰ, ਕਿਸੇ ਨਾ ਕਿਸੇ ਦਾ ਟੈਲੀਫੋਨ ਨੰਬਰ, ਕਿਸੇ ਨਾ ਕਿਸੇ ਦਾ ਘਰ ਦਾ ਐਡਰੈਸ, ਕੋਈ ਦੁਕਾਨ ਦਾ ਐਡਰੈਸ ਉਹ ਨਿਆਣੇ ਦੱਸਣਗੇ। ਅਤੇ ਜਦੋਂ ਦੱਸਣਗੇ ਉਹਨੂੰ ਚੱਕੋ, ਉਹਨੂੰ ਚੱਕ ਕੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਤੂੰ ਚਾਈਨਾ ਡੋਰ ਵੇਚਦਾ ਹੀ ਕਿਉਂ, ਤੈਨੂੰ ਆਮਦਨ ਕੋਈ ਕਿਸੇ ਹੋਰ ਪਾਸਿਓਂ ਨਹੀਂ ਆਉਂਦੀ, ਤੈਨੂੰ ਕਮਾਈ ਕਿਸੇ ਹੋਰ ਪਾਸਿਓਂ ਨਹੀਂ ਆਉਂਦੀ, ਮਾੜਾ ਮੋਟਾ ਪਤਾ ਤਾਂ ਲੱਗੇ, ਪਰ ਬਖਸ਼ਣਾ ਨਹੀਂ ਚਾਹੀਦਾ। ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੋ। ਕਿੰਨੇ ਪੰਛੀ ਮਰ ਰਹੇ ਆ, ਕਿੰਨੇ ਪੰਛੀ ਜ਼ਖਮੀ ਹੋ ਰਹੇ ਆ, ਮੁੜ ਕੇ ਤੜਫ ਤੜਫ ਕੇ ਮਰਦੇ ਆ। ਅਤੇ ਇਸੇ ਤਰੀਕੇ ਹਾਲਾਤ ਬੰਦਿਆਂ ਦੇ ਆ, ਯਾਨੀ ਹੁਣ ਘਰੋਂ ਨਿਕਲਣਾ ਇੰਨਾ ਔਖਾ ਹੋ ਗਿਆ, ਅਤੇ ਜੇ ਅਸੀਂ ਇੰਨੀ ਛੋਟੀ ਜਿਹੀ ਚੀਜ਼ ਦੇ ਉੱਤੇ ਵੀ ਕਾਬੂ ਨਹੀਂ ਪਾਉਂਦੇ ਤਾਂ ਸਾਡੇ ਕੋਲ ਕਾਬੂ ਕੁਬੂ ਫਿਰ ਕਿਸੇ ਤਰੀਕੇ ਦਾ ਹੋਰ ਪੈਣਾ ਨਹੀਂ। ਇਸ ਗੱਲ ਨੂੰ ਯਾਦ ਰੱਖਿਓ, ਘਰ ਤੋਂ ਨਿਕਲਣ ਲੱਗੇ ਡਰ ਲੱਗਦਾ ਕਿਤੇ ਚਾਈਨਾ ਡੋਰ ਨਾਲ ਗਲ 'ਚ ਫਿਰ ਜਾਵੇ। ਉਂਗਲਾਂ ਵੱਟੀਆਂ ਜਾ ਰਹੀਆਂ ਲੋਕਾਂ ਦੀਆਂ, ਪੱਲੇ ਕੁਛ ਨਹੀਂ ਛੱਡਿਆ ਜਾ ਰਿਹਾ। ਚਲੋ, ਇੱਕ ਹੋਰ ਚੀਜ਼ ਤੋਂ ਬਚ ਕੇ ਰਹਿਣ ਦੀ ਲੋੜ ਹੈ, ਥੋੜ੍ਹਾ ਧਿਆਨ ਰੱਖਿਆ ਕਰੋ। ਇੱਕ ਪ੍ਰਾਈਵੇਟ ਬੈਂਕ ਮੋਹਾਲੀ ਦੇ ਨੇੜੇ ਬ੍ਰਾਂਚ, ਉਹਦੀ ਬਹੁਤ ਸਾਰੇ ਲੋਕਾਂ ਨੇ ਪੈਸਾ ਖਿਲਾਇਆ, ਕਿਉਂਕਿ ਪ੍ਰਾਈਵੇਟ ਬੈਂਕਾਂ ਵਾਲੇ, ਅਸੀਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ, ਪਰ ਜੋ ਤਜ਼ਰਬਾ, ਜੋ ਐਕਸਪੀਰੀਅੰਸ ਹੋਇਆ ਉਹਦੀ ਗੱਲਬਾਤ ਜਿਹੜੀ ਹੈ ਉਹ ਦੱਸ ਰਿਹਾ। ਉਸ ਬੈਂਕ ਦੇ ਵਿੱਚ 50 ਕਰੋੜ ਰੁਪਈਏ ਦੀ ਠੱਗੀ ਆਮ ਲੋਕਾਂ ਨਾਲ ਵੱਜ ਗਈ, 50 ਕਰੋੜ ਰੁਪਈਏ ਦੀ। ਕਿਵੇਂ ਉਹ ਠੱਗੀ ਇਸ ਤਰ੍ਹਾਂ ਵੱਜ ਗਈ ਕਿ ਉਹ ਬੈਂਕ ਮੈਨੇਜਰ ਸੀਗਾ, ਲੋਕਾਂ ਦੇ ਨਾਲ ਬੜੇ ਵਧੀਆ ਸੰਬੰਧ, ਜੀ ਤੁਸੀਂ ਪੈਸੇ ਇਨਵੈਸਟ ਕਰ ਦਿਓ, ਆਹ ਕਰਦੇ ਹੋ, ਹੌਲੀ ਹੌਲੀ ਕਰਕੇ ਪੈਸੇ ਲੋਕਾਂ ਦੇ ਇਨਵੈਸਟ ਕਰਾ ਲੈ ਕਿ ਤੁਹਾਨੂੰ ਸ਼ੇਅਰ ਬਾਜ਼ਾਰ ਦੇ ਨਾਲ ਵੱਧ ਪੈਸੇ ਮਿਲ ਜਾਣਗੇ ਜਾਂ ਘੱਟ ਮਿਲ ਜਾਣਗੇ, ਕੁਝ ਉਹ ਵੀ ਸ਼ਰਤਾਂ ਕੰਡੀਸ਼ਨਸ ਹੋਣਗੀਆਂ ਦੱਸ ਦੇਣੀਆਂ ਹੋਣਗੀਆਂ। ਉਹਦੇ ਤੋਂ ਬਾਅਦ ਫਿਰ ਕੀ ਹੁੰਦਾ, ਲੋਕ ਪੈਸੇ ਉੱਥੇ ਜਮ੍ਹਾਂ ਕਰਾਉਂਦੇ ਆ ਅਤੇ ਅਚਾਨਕ ਇੱਕ ਬੰਦਾ ਜਿਹੜਾ ਉਹ ਬੈਂਕ ਦੀ ਸਟੇਟਮੈਂਟ ਕਢਾਉਂਦਾ, ਉਹ ਕਹਿੰਦਾ ਮੇਰੇ ਤਾਂ ਪੈਸੇ 1 ਕਰੋੜ ਰੁਪਈਏ ਤੋਂ ਉੱਪਰ ਪਿਆ ਸੀ, ਇਹਦੇ ਵਿੱਚ ਹੁਣ ਤਾਂ 5 ਲੱਖ ਵੀ ਨਹੀਂ ਰਹਿ ਗਿਆ, ਪੈਸੇ ਕਿੱਥੇ ਗਏ, ਹੋਸ਼ ਉੜ ਗਏ। ਬੈਂਕ ਦੇ ਵਿੱਚ ਆਇਆ, ਮੈਨੇਜਰ ਨੂੰ ਪਤਾ ਲੱਗ ਗਿਆ, ਜਿਹੜਾ ਬੰਦਾ ਕਰਤਾ ਧਰਤਾ ਸੀ ਇੱਕ ਭੇਤ ਖੁੱਲ੍ਹ ਚੱਲਿਆ। ਹੁਣ ਹੋ ਕੀ ਰਿਹਾ ਸੀ ਉੱਥੇ ਕਿ ਜਿਹੜੇ ਲੋਕ ਉੱਥੇ ਪੈਸੇ ਜਮ੍ਹਾਂ ਕਰਾਉਂਦੇ ਸੀ, ਉਹਨਾਂ ਦੇ ਪੈਸੇ ਉਹਨਾਂ ਦੇ ਖਾਤੇ 'ਚੋਂ ਟ੍ਰਾਂਸਫਰ ਕਰਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ, ਇੱਕ ਬੈਂਕ ਦਾ ਅਧਿਕਾਰੀ ਟ੍ਰਾਂਸਫਰ ਕਰਦਾ ਰਿਹਾ। 50-50 ਲੱਖ ਰੁਪਈਆ ਵੀ ਖਾਤਿਆਂ ਦੇ ਵਿੱਚ ਉਹਨੇ ਟ੍ਰਾਂਸਫਰ ਕੀਤਾ, 50-50 ਲੱਖ ਰੁਪਈਆ, ਅਤੇ ਮਹੀਨੇ ਤੋਂ ਵੀ ਉੱਪਰ ਉਚੱਲਾ ਸੀ ਕਰਦੇ ਨੂੰ, 2 ਮਹੀਨੇ ਉਚੱਲੇ ਸੀ। ਅਤੇ ਲੋਕ ਉਹ ਕਰਦਾ ਕੀ ਸੀ, ਜੇ ਇਸ ਟੈਲੀਫੋਨ ਨੰਬਰ ਦੇ ਉੱਤੇ ਮੈਸੇਜ ਜਾਂਦਾ ਸੀ ਨਾ ਕਿ ਤੁਹਾਡੇ ਖਾਤੇ 'ਚੋਂ ਇੰਨੇ ਰੁਪਈਏ ਕਢਾਏ ਕਿਸੇ ਨੇ, ਇਸ ਜਗ੍ਹਾ ਤੋਂ ਕਢਾਏ, ATM ਤੋਂ ਕਢਾਏ ਕਿ ਬੈਂਕ ਦੇ ਵਿੱਚੋਂ ਕਢਾਏ, ਪਤਾ ਲੱਗਦਾ ਨਾ ਜਦੋਂ ਸੁਨੇਹਾ ਆਉਂਦਾ, ਕਿਉਂਕਿ ਉਹ ਸਿਸਟਮ ਦਾ ਹਿੱਸਾ, ਕਿਉਂਕਿ ਉਹ ਬੈਂਕ ਦੇ ਵਿੱਚ ਕੰਮ ਕਰਦਾ, ਕਿਉਂਕਿ ਉਹਦੇ ਕੋਲ ਐਕਸੈਸ ਆ ਸਾਰੀ ਚੀਜ਼ ਦਾ। ਇਸ ਕਰਕੇ ਉਸ ਬੰਦੇ ਨੇ, ਕਹਿੰਦੇ ਆ ਕਿ ਟੈਲੀਫੋਨ ਨੰਬਰ ਜਿਹੜੇ ਰਜਿਸਟਰਡ ਕੀਤੇ ਹੋਏ ਆ ਉੱਥੇ ਆਪਣਾ ਟੈਲੀਫੋਨ ਨੰਬਰ ਦੇ ਦਿੱਤਾ ਕਿ ਜੇ ਮੈਂ ਪੈਸੇ ਕਢਾਵਾਂ ਜਾਂ ਕੋਈ ਪੈਸੇ ਜਮ੍ਹਾਂ ਕਰਾਵੇ ਜਾਂ ਕੋਈ ਹੋਰ ਹਲਚਲ ਹੋਵੇ ਤਾਂ ਫਿਰ ਇੱਧਰਲੇ ਪਾਸਿਓਂ ਗੱਲ ਚੱਲ, ਇੱਧਰਲੇ ਪਾਸਿਓਂ ਗੱਲ ਜਾਵੇ, ਮੈਸੇਜ ਮੈਨੂੰ ਆ ਜਾਵੇ, ਲੋਕਾਂ ਨੂੰ ਮੈਸੇਜ ਨਾ ਆਵੇ। ਲੋਕਾਂ ਨੂੰ 4-4, 5-5 ਮਹੀਨੇ ਮੈਸੇਜ ਹੀ ਨਾ ਆਏ, ਉਹ ਆਪਣਾ ਕੰਮ ਕਰਦਾ ਰਿਹਾ, ਕਦੇ ਕਿਸੇ ਦੇ ਖਾਤੇ 'ਚ ਪੈਸੇ ਪਾ ਕੇ ਕਢਾ ਲਿਆ, ਕਦੇ ਕਿਸੇ ਦੇ ਖਾਤੇ 'ਚ ਪੈਸੇ ਪਾ ਕੇ ਕਢਾ ਲਏ, ਉਹ ਕੰਮ ਲਗਾਤਾਰ ਚੱਲੀ ਗਿਆ। ਕੁਝ ਇੱਕ ਲੋਕ, ਕਿਉਂਕਿ ਆਦਤ ਹੁੰਦੀ ਸਾਨੂੰ ਕਿ ਕਾਪੀ ਦੇ ਉੱਤੇ ਐਂਟਰੀਆਂ ਕਰਾ ਕੇ ਲਿਆਈਏ, ਅਤੇ ਜਦੋਂ ਕਾਪੀ 'ਤੇ ਐਂਟਰੀਆਂ ਕਰਾਉਣ ਜਾਣਾ ਲੋਕਾਂ ਨੇ, ਉਹਨੇ ਉਸੇ ਵੇਲੇ ਕਹਿ ਦੇਣਾ ਮਸ਼ੀਨ ਖਰਾਬ ਹੈ ਜੀ। 6 ਮਹੀਨੇ ਲੋਕਾਂ ਨੂੰ ਮਸ਼ੀਨ ਖਰਾਬ ਹੀ ਕਹਿੰਦਾ ਰਿਹਾ। ਉਹ ਤਾਂ ਇੱਕ ਬੰਦਾ ਹੋਰ ਬ੍ਰਾਂਚ ਦੇ ਵਿੱਚ ਚਲਾ ਗਿਆ ਤਾਂ ਉਹਨਾਂ ਨੂੰ ਕਹਿੰਦਾ ਜੀ ਬੈਂਕ ਸਟੇਟਮੈਂਟ ਦਿਓ, ਬੈਂਕ ਸਟੇਟਮੈਂਟ ਦਿੱਤੀ, ਹੋਸ਼ ਉੜ ਗਿਆ। ਜਦੋਂ ਉਹਨੇ ਰੌਲਾ ਰੱਪਾ ਪਾਇਆ ਕਿ ਭਾਈ ਮੇਰੇ ਤਾਂ ਪੈਸੇ ਹੀ ਬੈਂਕ ਖਾਤੇ ਦੇ ਵਿੱਚੋਂ ਕਿਸੇ ਨੇ ਕੱਢ ਲਏ, ਉਹਨੇ ਬਾਕੀ ਲੋਕਾਂ ਕੋਲ ਰੌਲਾ ਪਾਇਆ, ਲੋਕਾਂ ਨੇ ਆਪੋ ਆਪਣੇ ਬੈਂਕ ਖਾਤੇ ਚੈੱਕ ਕੀਤੇ, ਕਿਸੇ 'ਚੋਂ 20 ਲੱਖ ਘੱਟ, ਕਿਸੇ 'ਚੋਂ 15 ਲੱਖ ਘੱਟ, 50 ਕਰੋੜ ਰੁਪਈਆ ਜੋ ਅਜੇ ਤੱਕ ਦਾ ਅਨੁਮਾਨ ਹੈ ਉਹ ਆਪਣੀ ਬ੍ਰਾਂਚ ਦੇ ਵਿੱਚੋਂ ਲੋਕਾਂ ਦਾ ਖੁਰਦ ਬੁਰਦ ਕਰਕੇ ਇੱਧਰ ਉੱਧਰ ਹੋ ਗਿਆ। ਜਦੋਂ ਹੁਣ ਖਜ਼ਾਨਚੀ ਫੜਿਆ ਗਿਆ, 30 ਤੋਂ ਵੱਧ ਲੋਕਾਂ ਨੇ ਕੰਪਲੇਂਟ ਕਰਾਈ, ਜਦੋਂ ਕੰਪਲੇਂਟ ਹੋ ਗਈ ਪੁਲਿਸ ਨੇ ਬੈਂਕ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਸ ਬ੍ਰਾਂਚ ਦੇ ਸਾਰੇ ਪੈਸੇ ਦੀ ਲਿਸਟ ਬਣਾ ਕੇ ਸਾਨੂੰ ਦਿਓ ਕਿ ਭਾਈ ਕਿਹਦੇ ਕਿੰਨੇ ਕੁ ਪੈਸੇ ਇੱਥੇ ਪਏ, ਫਿਰ ਟੈਲੀ ਕਰਦੇ ਹਾਂ। ਇਹ ਵੀ ਗੱਲ ਠੀਕ ਹੈ, ਅਗਲੇ ਪਾਸੇ ਨੂੰ ਗੱਲ ਤੁਰਨੀ ਚਾਹੀਦੀ ਹੈ, ਪਰ ਹੁਣ
ਖਜ਼ਾਨਚੀ ਫੜਿਆ ਗਿਆ ਤੇ ਪਤਾ ਲੱਗਾ ਕਿ ਜਿਹੜਾ ਮੁੱਖ ਅਧਿਕਾਰੀ ਇਸ ਸਾਰੀ ਸਥਿਤੀ ਦੇ ਵਿੱਚ ਦੋਸ਼ੀ ਹੈ, ਜਿਹਨੇ ਬਹੁਤੇ ਪੈਸੇ ਖੁਰਦ-ਬੁਰਦ ਕੀਤੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਂ 'ਤੇ ਵੀ ਟ੍ਰਾਂਸਫਰ ਕੀਤੇ ਹੈ, ਉਹ ਅਧਿਕਾਰੀ ਕਹਿੰਦੇ ਜੀ ਪਾਸਪੋਰਟ ਦੀ ਵੀ ਸ਼ਾਇਦ ਉਹਨੂੰ ਨਾ ਲੋੜ ਪਵੇ, ਕਹਿੰਦੇ ਜੀ ਬਾਰਡਰ ਪਾਰ ਕਰ ਗਿਆ, ਅੰਦਾਜ਼ਾ ਹੈ। ਹੋ ਸਕਦਾ ਕਿ ਇੱਥੇ ਕਿਤੇ ਤੁਰਿਆ ਫਿਰਦਾ ਹੋਵੇ, ਹੋ ਸਕਦਾ ਕਿ ਹੁਣ ਬਾਹਰ ਨਿਕਲਣ ਦੇ ਲਈ ਕੋਈ ਨਾ ਕੋਈ ਜੁਗਤ ਲੜਾਉਂਦਾ ਹੋਵੇ, ਪਰ ਜੁਗਤ ਲੜਾਉਣ ਦੀ ਗੱਲ ਤਾਂ ਇਹ ਹੈ ਨਾ ਕਿ ਤੁਸੀਂ ਕਰ ਕੀ ਰਹੇ ਹੋ, ਤੁਸੀਂ ਸੁਨੇਹਾ ਕਿੱਦਾਂ ਦਾ ਦੇਣਾ ਚਾਹੁੰਦੇ ਹੋ। ਤੁਹਾਡੇ ਬੈਂਕ ਹੁਣ ਲੋਕ ਕੀ ਕਰਨਗੇ, ਸੁਰੱਖਿਆ ਵਧਾਈ ਬੈਂਕ ਦੀ ਕਿ ਲੋਕ ਆ ਕੇ ਕੁੱਟਮਾਰ ਨਾ ਕਰਨ ਸਟਾਫ ਦੀ। ਹੁਣ ਲੋਕ ਤਾਂ ਇਹੀ ਬੈਂਕਾਂ ਨੂੰ ਸੁਰੱਖਿਅਤ ਸਮਝਦੇ ਆ ਨਾ ਕਿ ਬੈਂਕਾਂ ਦੇ ਵਿੱਚ ਪੈਸਾ ਜਮ੍ਹਾਂ ਕਰਾਇਆ ਕਿਤੇ ਜਾਂਦਾ ਨਹੀਂ, ਸਾਰੀ ਉਮਰ ਦੇ ਲਈ ਆਪਾਂ ਦਸਤਖਤ ਕਰਾਂਗੇ, ਅੰਗੂਠਾ ਲਾਵਾਂਗੇ, ਪੈਸੇ ਫਿਰ ਨਿਕਲਣੇ ਆ, ਇਹੀ ਆ ਨਾ। ਪਰ ਜੇ ਬੈਂਕ ਦੇ ਜਿਹੜੇ ਅਧਿਕਾਰੀ ਨੇ ਕਰਮਚਾਰੀ ਨੇ ਕੁਝ ਇੱਕ ਬਹੁਤ ਥੋੜ੍ਹੀ ਗਿਣਤੀ 'ਚ, ਪਰ ਜੇ ਉਹ ਠੱਗੀ ਮਾਰਨਗੇ ਤਾਂ ਫਿਰ ਬਚਾਅ ਕਿਸ ਤਰੀਕੇ ਹੈ, ਫਿਰ ਕਹਾਣੀ ਕਿੱਧਰਲੇ ਪਾਸੇ ਨੂੰ ਮੋੜ ਲਊਗੀ, ਫਿਰ ਟਿਕਟਕਾ ਤਾਂ ਹੋਇਆ ਹੀ ਨਾ। ਇਸ ਕਰਕੇ ਥੋੜ੍ਹਾ ਜਿਹਾ ਬਚ ਕੇ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਸ਼ੱਕ ਪੈਂਦਾ ਕਿਸੇ ਕਿਸਮ ਦਾ, ਉਸ ਵੇਲੇ ਆਪਣੀ ਕਾਪੀ 'ਚ ਐਂਟਰੀ ਕਰਾਓ, ਉਸ ਵੇਲੇ ਆਪਣਾ ਬੈਲੈਂਸ ਚੈੱਕ ਕਰੋ। ਜੇ ਤੁਹਾਨੂੰ ਲਗਾਤਾਰ ਕੋਈ ਸੁਨੇਹਾ ਮੈਸੇਜ ਨਹੀਂ ਆਉਂਦਾ ਬੈਂਕ ਦਾ, ਬੈਂਕ ਜਾ ਕੇ ਪਤਾ ਕਰੋ ਕਿ ਮੈਨੂੰ ਜੀ ਸੁਨੇਹੇ ਆਉਣੋਂ ਹਟ ਗਿਆ, ਮੇਰੇ ਨੰਬਰ ਦੇ ਉੱਤੇ ਨੰਬਰ ਅਪਡੇਟ ਕਰਨ ਵਾਲਾ ਹੈ ਜਾਂ ਕੁਛ ਹੋਰ ਹੈ, ਉਹ ਵੀ ਪਤਾ ਲੱਗ ਜੂ। ਸੋ ਹੁਣ ਦੇਖਦੇ ਹਾਂ ਕਿ ਇਹ ਸਾਰੇ ਬੰਦੇ ਜਿਹੜੇ ਵੱਖ ਵੱਖ ਤਰ੍ਹਾਂ ਦੇ ਨਾਲ, ਕੋਈ 5 ਲੱਖ, ਕੋਈ 15 ਲੱਖ, ਕੋਈ 20 ਲੱਖ, ਇਸ ਤਰੀਕੇ ਦੇ ਨਾਲ ਠੱਗੀ ਦਾ ਸ਼ਿਕਾਰ ਹੋਏ ਆ, ਉਹਨਾਂ ਦੇ ਪੈਸੇ ਵਾਪਸ ਆਉਂਦੇ ਆ ਕਿ ਨਹੀਂ ਆਉਂਦੇ? ਕਿਉਂਕਿ FIR ਤਾਂ ਦਰਜ ਹੋਊਗੀ, ਜੇ ਬੰਦਾ ਫੜਿਆ ਜਾਊਗਾ ਉਹਦੇ ਕੋਲ ਰਿਕਵਰੀ ਹੋਊਗੀ, ਉਹ ਤੋਂ ਬਾਅਦ ਅਦਾਲਤੀ ਪ੍ਰਕਿਰਿਆ ਫਿਰ ਕੰਮ ਚੱਲੂ। ਪਰ ਕੁੱਲ ਮਿਲਾ ਕੇ ਇਹਦੇ ਨਾਲ ਬਹੁਤ ਸਾਰੇ ਲੋਕ ਬੇਭਰੋਸਗੀ ਜੀ ਪ੍ਰਗਟ ਕਰਦੇ ਆ ਕਿ ਭਾਈ ਫਿਰ ਬੈਂਕਾਂ 'ਚ ਵੀ ਜੇ ਪੈਸੇ ਸੁਰੱਖਿਅਤ ਨਹੀਂ, ਜੇਬ ਦੇ ਵਿੱਚ ਵੀ ਜੇ ਪੈਸੇ ਸੁਰੱਖਿਅਤ ਨਹੀਂ, ਫਿਰ ਸੁਰੱਖਿਅਤ ਕਿੱਥੇ ਆ, ਫਿਰ ਜਾਈਏ ਕਿੱਧਰ ਨੂੰ, ਫਿਰ ਭੱਜੀਏ ਕਿੱਧਰ ਨੂੰ? ਉਹ ਸਾਰੀ ਗੱਲ ਉਹਨਾਂ ਦੇ ਮਨ ਦੇ ਵਿੱਚ ਆਉਂਦੀ ਹੈ। ਪਰ ਤੁਸੀਂ ਮੁਸਤੈਦ ਰਹਿਣਾ, ਖਿਆਲ ਰੱਖਣਾ, ਬਿਲਕੁਲ ਵੀ ਕਿਸੇ ਨੂੰ ਫਾਲਤੂ ਚੈੱਕ ਨਾ ਕਦੇ ਦਿਓ, ਕਿਸੇ ਨੂੰ ਨਾ ਦਿਓ। ਐਤਕੀ ਵੀ ਰੌਲਾ ਰੱਪਾ ਪਿਆ ਕੇ ਉਹ ਜਿਹੜੇ ਚੈੱਕ ਸੀ ਉਹ ਲਾ ਕੇ ਹੋਰ ਖਾਤੇ ਦੇ ਵਿੱਚ ਇੱਧਰਲੇ ਪਾਸਿਓਂ ਪੈਸੇ ਟ੍ਰਾਂਸਫਰ ਹੁੰਦੇ ਰਹੇ। ਹੁਣ ਉਹ ਵੱਡਾ ਅਧਿਕਾਰੀ ਉਹਨੂੰ ਫੜਨ ਦੇ ਲਈ ਕਹਿੰਦੇ ਨੇਪਾਲ ਤੱਕ ਟੀਮਾਂ ਪਹੁੰਚੀਆਂ ਨੇ, ਅਤੇ ਨੇਪਾਲ ਦੇ ਵਿੱਚੋਂ ਜੇ ਤਾਂ ਉਹ ਫੜਿਆ ਜਾਂਦਾ ਤਾਂ ਠੀਕ ਹੈ, ਜੇ ਨਹੀਂ ਕਾਬੂ ਆਉਂਦਾ ਤਾਂ ਕੀ ਲੋਕਾਂ ਦੇ ਪੈਸੇ ਬੈਂਕ ਵਾਪਸ ਕਰੇਗੀ? ਕੀ ਸਰਕਾਰ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਕਰੇਗੀ? ਅਤੇ ਜੇ ਉੱਧਰਲੇ ਪਾਸੇ ਗੱਲ ਨਹੀਂ ਬਣਦੀ ਤਾਂ ਫਿਰ ਲੋਕਾਂ ਦੇ ਕੋਲ ਇੱਕੋ ਹੀ ਰਸਤਾ ਹੁੰਦਾ ਕਿ ਭਾਈ ਸੜਕ ਦੇ ਕਿਨਾਰੇ 'ਤੇ ਬਹਿ ਜਾਓ, ਹੌਲੀ ਹੌਲੀ ਸੜਕ 'ਚ ਬਹਿ ਜਾਓ, ਫਿਰ ਗੱਲਾਂ ਬਾਤਾਂ ਕਰਨ ਲਈ ਅਗਲੇ ਆ ਹੀ ਜਾਂਦੇ ਆ। ਸੋ ਇੱਦਾਂ ਦੀਆਂ ਘਟਨਾਵਾਂ ਬਹੁਤ ਸਾਰੀਆਂ ਹੋਣ ਲੱਗ ਪਈਆਂ, ਥੋੜ੍ਹਾ ਜਿਹਾ ਬਚਾਅ ਰੱਖ ਲਓ। ਕਿਸਾਨ ਅੰਦੋਲਨ, ਕਿਉਂਕਿ ਲੋਕ ਜਦੋਂ ਟਰਾਲੀਆਂ 'ਚ ਬੈਠੇ ਹੁੰਦੇ ਆ ਫਿਰ ਵੇਖੇ ਨਹੀਂ ਜਾਂਦੇ। ਆਪਾਂ ਤਾਂ ਕਹਿੰਦੇ ਹਾਂ ਕਿ ਸਮਝੌਤਾ ਹੋਵੇ, ਕਿਸਾਨਾਂ ਨੂੰ ਕੁਝ ਇੱਕ ਉਹਨਾਂ ਦੇ ਹੱਕ ਮਿਲਣ, ਮਜ਼ਦੂਰਾਂ ਨੂੰ ਹੱਕ ਮਿਲਣ, ਸਰਕਾਰ ਠੋਕ ਵਜਾ ਕੇ ਅਗਲੇ ਪਾਸੇ ਨੂੰ ਕੰਮ ਕਰੇ। ਅਤੇ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਐਤਕੀ MSP ਦਾ ਮੁੱਦਾ ਚੁੱਕਿਆ ਗਿਆ, ਰਾਹੁਲ ਗਾਂਧੀ ਅਤੇ ਮਲਕਰਜਨ ਖੜਗੇ ਜਿਹੜੇ ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਨੇ, ਉਹਨਾਂ ਨੇ ਉੱਪਰੋਂ ਥਲੀ ਇੱਕ ਦੂਜੇ ਤੋਂ ਅੱਗੇ ਹੋ ਕੇ ਬਿਆਨ ਦਿੱਤੇ, ਜੇ ਸਾਡੀ ਸਰਕਾਰ ਕਿਤੇ ਭਾਰਤ ਦੇ ਲੋਕਾਂ ਨੇ ਬਣਾਈ ਤਾਂ ਅਸੀਂ MSP ਦੇਵਾਂਗੇ, ਅਸੀਂ ਸਰਕਾਰੀ ਖਰੀਦ ਦੀ ਗਰੰਟੀ ਦੇਵਾਂਗੇ ਕਿ ਜੇ ਕੋਈ ਹੋਰ ਏਜੰਸੀ ਤੁਹਾਡੇ ਕੋਲੋਂ ਤੁਹਾਡਾ ਅਨਾਜ ਨਹੀਂ ਖਰੀਦਦੀ ਪੂਰੀ ਕੀਮਤ ਦੇ ਉੱਤੇ ਤਾਂ ਅਸੀਂ ਜੋ ਬੈਠੇ ਹਾਂ, ਇਹ ਕਿਹਾ ਗਿਆ ਸੀ ਉਸ ਦਿਨ। ਹੁਣ ਜਦੋਂ ਕਹਿਤਾ ਅਤੇ ਉਹਦੇ ਤੋਂ ਬਾਅਦ ਲੋਕਾਂ 'ਤੇ ਕੀ ਅਸਰ ਹੈ? ਕੀ ਲੋਕਾਂ ਨੇ ਰਾਹੁਲ ਗਾਂਧੀ ਸਾਹਿਬ ਦੀ ਗੱਲ ਮੰਨ ਲਈ? ਜੇ ਗੱਲ ਮੰਨ ਲਈ ਹੁੰਦੀ ਤਾਂ ਸਾਰੇ ਕਿਸਾਨ ਰਾਹੁਲ ਗਾਂਧੀ ਸਾਹਿਬ ਦੀ ਯਾਤਰਾ ਦੇ ਵਿੱਚ ਸ਼ਾਮਲ ਹੋ ਜਾਣੇ ਸੀ। ਜੇ ਨਹੀਂ ਮੰਨੀ ਤਾਂ ਇਹ ਬੇਭਰੋਸਗੀ ਕਿਉਂ ਆ? ਜੇ ਨਹੀਂ ਅਜੇ ਤੱਕ ਇਹ ਗੱਲ ਮੰਨੀ ਤਾਂ ਫਿਰ ਇਸ ਤਰੀਕੇ ਦਾ ਜਿਹੜਾ ਉਹ ਮਾਹੌਲ ਕਿਉਂ ਹੈ? ਪਤਾ ਤਾਂ ਲੱਗੇ ਨਾ ਕੁਛ। ਹੁਣ ਰਾਹੁਲ ਗਾਂਧੀ ਸਾਹਿਬ ਥੋੜ੍ਹਾ ਜਿਹਾ ਮਾਯੂਸ ਤਾਂ ਹੋ ਹੀ ਜਾਂਦਾ ਨਾ ਬੰਦਾ, ਕਿੰਨੀ ਮਿਹਨਤ ਦੇ ਨਾਲ ਪਹਿਲਾਂ ਇੰਡੀਆ ਗੱਠਜੋੜ ਖੜ੍ਹਾ ਕੀਤਾ ਕਿ BJP ਦਾ ਮੁਕਾਬਲਾ ਦੇਣਾ, ਨੀਤੀਆਂ ਨੂੰ ਭੁੱਲ ਗਿਆ ਸੀ, ਵਾਅਦਿਆਂ ਨੂੰ ਭੁੱਲ ਗਿਆ ਸੀ, ਪੋਲਿਸੀਜ਼ ਨੂੰ ਭੁੱਲ ਗਿਆ ਸੀ ਕਿ ਕਿਹੜਾ ਕੰਮ ਕਿਵੇਂ ਕਰਨਾ, ਕਿਵੇਂ ਕੰਮ ਨੂੰ ਵਧਾਉਣਾ। ਕੋਈ ਨਹੀਂ ਗੱਲ ਹੁੰਦੀ ਸੀ, ਇੱਕੋ ਹੀ ਗੱਲ ਹੁੰਦੀ ਸੀ ਕਿ ਬਾਈ ਆਪਾਂ ਤਾਂ ਹੁਣ ਇੰਡੀਆ ਗੱਠਜੋੜ ਬਣਾ ਲਿਆ, ਹੁਣ ਮੋਦੀ ਸਾਹਿਬ ਦੇ ਫਟੇ ਝੱਕ ਦੇਣੇ ਆ, ਹੁਣ ਭਾਰਤੀ ਜਨਤਾ ਪਾਰਟੀ ਹਰ ਜਾਣੀ ਹੈ, ਅਸੀਂ ਇਕੱਠੇ ਹੋ ਕੇ ਹਰਾ ਸਕਦੇ ਹਾਂ, ਅਸੀਂ ਸਾਂਝਾ ਉਮੀਦਵਾਰ ਦੇਵਾਂਗੇ 100 ਸੀਟਾਂ 'ਤੇ। ਇਹੀ ਚਰਚਾ ਚੱਲਦੀ ਸੀ ਲਗਾਤਾਰ। ਪਰ ਹੁਣ ਜਦੋਂ ਦਾ ਨਿਤਿਸ਼ ਕੁਮਾਰ ਗਿਆ, ਜਦੋਂ ਦਾ ਜਯੰਤ ਚੌਧਰੀ ਗਿਆ, ਜਦੋਂ ਦਾ ਜਗਦੀਸ਼ ਹੈਟਰ ਗਿਆ, ਜਦੋਂ ਦਾ ਆ ਮਹਾਰਾਸ਼ਟਰ ਦਾ ਇੱਕ ਸਾਬਕਾ ਮੁੱਖ ਮੰਤਰੀ ਗਿਆ ਚੌਹਾਨ, ਹੁਣ ਦੋ ਤਾਂ ਸਾਬਕਾ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਿਲ ਹੋ ਗਏ, ਦੋ ਵੱਡੀਆਂ ਪਾਰਟੀਆਂ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋ ਗਿਆ, ਅਤੇ ਦੋਵੇਂ ਪਾਰਟੀਆਂ ਇੰਡੀਆ ਗੱਠਜੋੜ ਛੱਡ ਕੇ ਆਈਆਂ, ਤਾਂ ਫਿਰ ਸਿਆਸੀ ਤੌਰ ਦੇ ਉੱਤੇ ਦੰਦਲ ਜਿਹੜੀ ਹੈ ਨਾ ਉਹ ਤਾਂ ਕਿਸੇ ਨੂੰ ਪੈਣੀ ਹੋਈ। ਰਾਹੁਲ ਗਾਂਧੀ ਸਾਹਿਬ ਨੇ ਯਾਤਰਾ ਕੀਤੀ, ਅਜੇ ਮੁਕੰਮਲ ਨਹੀਂ ਹੋਈ, ਪਰ ਯਾਤਰਾ ਦਾ ਬਹੁਤਾ ਜ਼ਿਆਦਾ ਨੋਟਿਸ ਨਹੀਂ ਲਿਆ ਗਿਆ ਕਿਉਂਕਿ ਹੋਰ ਹੀ ਮਸਲੇ ਇੰਨੇ ਜ਼ਿਆਦਾ ਉਲਝੇ ਸੀ ਕਿ ਲੋਕਾਂ ਦਾ ਧਿਆਨ ਹੀ ਨਹੀਂ ਸੀ ਇੱਧਰਲੇ ਪਾਸੇ ਨੂੰ। ਹੁਣ ਦੇਖਦੇ ਹਾਂ ਕਿ ਕਹਾਣੀ ਕਿੱਧਰਲੇ ਪਾਸੇ ਨੂੰ ਜਾਂਦੀ ਹੈ, ਪਰ ਇੰਨੀ ਗੱਲ ਬਿਲਕੁਲ ਸਾਫ਼ ਅਤੇ ਸਪਸ਼ਟ ਹੈ ਕਿ ਰਾਹੁਲ ਗਾਂਧੀ ਸਾਹਿਬ ਨੂੰ ਨਿੱਠ ਕੇ ਕੰਮ ਕਰਨਾ ਪਊਗਾ। ਹਾਂ, ਉਹ ਬਿਹਾਰ ਅਤੇ ਝਾਰਖੰਡ ਦੇ ਵਿੱਚ ਆਪਣੀ ਯਾਤਰਾ ਲੈ ਕੇ ਅਪੜੇ, ਅਤੇ ਮੋਹਰਿਓ ਲਾਲੂ ਪ੍ਰਸਾਦ ਯਾਦਵ ਦਾ ਮੁੰਡਾ ਤੇਜਸਵੀ ਯਾਦਵ ਲਾਲ ਰੰਗ ਦੀ ਜੀਪ ਸਟਾਰਟ ਕਰਕੇ ਖੜ੍ਹਾ,
क्योंकि थोड़ी जो चेता हो कांग्रेस पार्टी ने जो भारत जोड़ो न्याय यात्रा शुरू की है तो उदो उन्होंने बेनती की कि असी वख-वख सूबे जाना राहुल गांधी साहब ने यात्रा जी है वो करनी है तो जिहड़े इंडिया गठजोड़ के भाईवाल ने तुम कृपा करके इस यात्रा के शामिल हो अजे तक कोई नहीं सी होया कोई भी नहीं सी होया जिथों जाते बुरी खबर आती सी पर हुण तेजस्वी यादव वो राहुल गांधी साहब के उस काफले के मूहरे आए तो उन्होंने कहा कि राहुल गांधी साहब बैठो राहुल गांधी साहब भी उतर के जीप के बैठे पिछे बीबी मीरा कुमारी सी वह भी जीप के बैठे फिर चार पांच किलोमीटर लगातार जीप तेजस्वी यादव ने चलाई रोड शो किया सड़कों के किनारे के उत्ते लोग खलोते सी ते नाल ही एक रैली दे विच भी वह सांझे तौर पर राहुल गांधी साहब के नाल गया एक रैली दे विच कहिंदा मैं होर जाना दो तीन काम होर है असीं इकट्ठिया ने करने है चलो चंगी गल है भाई एक च बरकत होंदी है जे तुसीं इदां कुछ कर सकते हो तो वधिया हुण एक रैली दे विच होर जिहड़ा उन्होंने हिस्सा लेना वधिया हो गया पर बाकी सियासी पार्टियां एक एक करके इंडिया गठजोड़ का साथ क्यों छड्डदियां जांदियां बई पता तो लगे कि मीटिंगां छेती नहीं हो रही कि कोआर्डीनेशन की कमी है जां सीटां दी वंड दे विच कोई रौला पता तो लगे तो जे पता नहीं लगता तो फिर वो हल के चांसिस किन्ने कु हुंदे आ संभावनावां किन्नियां क आप बहुत चंगी तरह जानते हैं हुण अगली खबर वल चलते हैं जेलां जाने के सुधार कर पंजाब की एक जेल का बहुत वड्डी पद्धर के उत्ते रौला रप्पा पिया सी कि उस जेल के विचों सैकड़े कल्लां जिहड़ियां कीतियां गईयां गैर कानूनी तौर पर तो उन्होंने बहुतियां कल्लां इस तरह दियां सी कि इत्थों नशा चक के उत्थे रख दिओ आ कर दिओ ये दोष लाया गया सी कि नशा तस्करी दे विच इनवॉल्व ने बंदे जेलों के बैठ के इस तरह का रौला चलो जी मामला हाईकोर्ट पुज गया जांच पड़ताल शुरू होने लग पई प्रैक्टिकली जांच पड़ताल चंगे तरीके तो जो जांच पड़ताल शुरू होने लग पई तो फिर तुसी ये देखो कि हाईकोर्ट के तरीक पई हाईकोर्ट ने अधिकारियों को पूछा होगा कि जांच कित्थे तक पहुंची है क्योंकि हाईकोर्ट के जज साहब ने कहा कि बिना अधिकारियों के मिली भुगत ऐसा काम होना बहुत औखा जैसा काम उन्होंने करने की कोशिश की तो कहते कि मिला मिली भुगत है सानू दसो जरूर उधरले पासे नूं कोई तुरे ना मानयोग पंजाब ते हरियाणा हाईकोर्ट ने दस्या वह क्या वह कहिंदे जी सानू नहीं लगता कि पुलिस जिस तरीके इस मामले की इनकुआरी कर रही है कि उन्होंने किसी मामले में तन पत्तन लाउणा मैं नहीं कह रहा बिल्कुल नहीं मैं कह रहा यह हाईकोर्ट ने कहा वह कहिंदे जे जांच अधिकारियों अजे तक जिहड़ा वह दोष ही नहीं लब्भा उन्हां दे विच वड्डे अधिकारियों के खिलाफ फिर तो नहीं कहिंदे जी इहदे मतलब दोष लभ्या नहीं जा रहा वह कहिंदे क्यों ना जेल अधिकारियों की कि इस मामले दे विच शमूलियत सी कि नहीं सी जेल के अंदर मोबाइल चला के कॉलां करके नशा तस्कर की सप्लाई दा रौला रप्पा सी शक सी हुण वह कहिंदे जी देखो वह कहिंदे जी तुसीं तां कार्रवाई लगता करनी नहीं थोड़े तां जांच अधिकारी जिहड़े मक्खियां मार रहे ने हुण जो हाईकोर्ट के गल चली उन्होंने कहा असीं फिर सी बी आई नूं दे देनी है इनकुआरी सी बी आई नूं कि सी बी आई जांच करूगी आके सी बी आई सीधे तौर के उत्ते पता लाने की कोशिश करूँ कि जिहड़े जेल अधिकारी से उन्होंने इस मामले के कोई लेना देना तो नहीं कोई किसी तरह के चांस उधरले पासे नूं तां नहीं सी जांदे हुण पता तो लाना पऊगा तो नाल ही उन्होंने भी कह दिता वो कहिंदे नहीं इदा हो नहीं सकता कि मिली भुगत तो बिना कुछ हो जाए पर आ कहिंदे जांच करन दा ढंग तरीका असी बिल्कुल भी इहनूं पसंद नहीं करते जे कलू सी बी आई इनकुआरी चलेगी सी बी आई की इनकुआरी तो बाद कदों की होएगा सी बी आई की इनकुआरी कदों मुकम्मल होंदी है सारिया चीज़ा अपने आप दे विच बहुत ज़्यादा इंपोर्टेंट बन जांदियां पर हाईकोर्ट ने सख्ती की है बहुत चंगी गल है ये सख्तियां इसे तरीके जिहड़ियां ने वो होनिया चाहीदियां हुण आउने अरविंद केजरीवाल साहब वल अज 17 तरीक है 17 तरीक नूं अरविंद केजरीवाल नूं अदालत दे विच सद्दिया अदालत दे विच क्यों सद्दिया क्योंकि एक्साइज पॉलिसी का मसला ईडी छेवीं बारी सद्दा पत्र भेज चुकी है नोटिस भेज चुकी है कि आओ दिल्ली के मुख्यमंत्री अरविंद केजरीवाल साहब आम आदमी पार्टी के कौमी कन्वीनर अरविंद केजरीवाल साहब भारत के नागरिक अरविंद केजरीवाल जी तुम मर्जी आ के पेश हो थोड़े तो कुछ एक सवालों के जवाब लेने साढ़े को जवाब वो है नहीं पर सानू लगता कि तुम दे सकते हो पहले पांच बारी तो गए नहीं जो पांच बारी नहीं गए ईडी वाले अदालत चले गए कि भाई दिल्ली के मुख्यमंत्री असं सद्दे हैं बहुत वड्डा घपला बहुत वड्डा पैसों का वित्तीय तौर के उत्ते लैन देना है तो वो अजे तक भी कि लड़ पला नहीं सानू किसी तरीके का फड़ा रहे चलो हुण जो केजरीवाल साहब नहीं गए अदालत चले गए अदालत ने अज सद्या होया अरविंद केजरीवाल अरविंद केजरीवाल साहब की कहिंदे आ जाके कि मैं क्यों नहीं आ रहा कि अरविंद केजरीवाल उत्थे जाके साबित कर सकणगे कि ईडी जिहड़े उन्होंने समन भेजती सी नोटिस भेजती सी गैर कानूनी ने
कि ईडी के अधिकार खेत्र चीज नहीं आती। हुण एक पासे तां अज केजरीवाल साहब ने अदालत च पेश होना, 19 तरीक नूं ईडी ने सद्या छेवां समन भेज के, वह परसों वक्री गल है, पर इहदे तों पहलां तीसरी बार अरविंद केजरीवाल ने भरोसगी मता बहुमत साबित करन दा दावा कर दिता विधानसभा च। ना कांग्रेस ने कहा कि तुसीं घट गिणती चों बहुमत साबित करो, ना भाजपा ने कहा, ना किसी होर ने। पहलां भी दो बार 2022 फिर 2023 दे विच दो बार अरविंद केजरीवाल की अगवाई दे विच चलदी जिहड़ी पंजाब जिहड़ी दिल्ली की सरकार है, वह दो बार पहला भी बहुमत का प्रस्ताव आप ही पेश करके आप ही पास करा चुके हैं। तो हूँ एक बार फिर एक पासे तो उधर अदालत के अरविंद केजरीवाल साहब की पेशी होएगी, तो दूजे पासे हो सकता कि दिल्ली दियां विधानसभा जे अंदर वो फिर बहुमत साबित करने की प्रक्रिया चलती होवे। केजरीवाल साहब ने इतों तक भी कहा, कहिंदे साढ़े दो विधायकों के कोल बीजेपी के बंदे आए, 25-25 करोड़ रुपया ऑफर करते उन्होंने कि साढ़े नाल आ जाओ, थोड़ू बीजेपी की टिकट भी देंगे, होर दसो की चाहिए। तो उन्होंने ये भी कहिंदे सी कि केजरीवाल ने तो फड़िया जाना, केजरीवाल ने तो गिरफ्तार कर लेना, तो जो केजरीवाल को गिरफ्तार कर लिया तो 20-22 बंदे तो साढ़े नाल पहले ही आने तैयार ने। हुण ये गल्लां अरविंद केजरीवाल ने वो विश्वास मत पेश करते समय जिहड़ियां वो आख दित्तियां, इहदे विचों किहड़ी गल किन्नी क सच्ची है, किहड़ी गल कित्थे क जा के खलोंदी है, यह सारा कुछ जिहड़ा वो हिसाब किताब लाउणा बहुत जरूरी है। पर तीसरी बार बिना किसी धिर दे आखियां अरविंद केजरीवाल साहब दिल्ली विधानसभा दे विच बहुमत जिहड़ा वह साबित करन दा यतन करनगे। सियासी बंदे लड़ भी पैंदे हुंदे आ, सियासी बंदे जिहड़े आ सच्ची लड़ पैंदे आ। दिल्ली दे विच एक रौला रप्पा पिया सी कि भाई फारूक अब्दुल्ला जिहड़ा नैशनल कॉन्फ्रेंस का मुखी है, साबका मुख्यमंत्री जम्मू कश्मीर का, उन्हें कहा कि असीं कल्लियां चोणां लड़नियां, असीं नहीं किसी दे नाल रल के लड़नियां, असीं तां कल्ले लड़ांगे क्योंकि विधानसभा दीआं चोणां भी आउण वालियां, इन्हां दी सीटां दी वंड नहीं हुंदी, साडा कोई लैण देणा नहीं रिहा किसी नाल। पर दूसरे पासे उहदा मुंडा उमर अब्दुल्ला वह भी मुख्यमंत्री रहा, उस पार्टी दे विच है, वह कहिंदे जी देखो गल तां माड़ी मोटी कांग्रेस नाल चलदी है, तो असीं गठजोड़ करन दीआं संभावनावां चंगे तरीके तलाश रहे हैं, गलबात साडी आपस विच बिल्कुल भी टुट्टी नहीं। हुण समझ नहीं आउंदी उमर अब्दुल्ले की गल नूं सच मनीए कि फारूक अब्दुल्ले की गल नूं सच मनीए। राहुल गांधी ते मल्लिकार्जुन खड़गे साहब जदों तां फारूक की गल सुणदे होणे अब्दुल्ला साहब की उदों निराश हो जांदे होणे आ, पर जदों थोड़े मिंटां दे बाद ही उमर अब्दुल्ला उहनां दे बेटे की गल सुणदे होणे आ तां उहनां दी बल्ले बल्ले हो जांदी होणी कि अजे भाई संभावना बाकी है। पर सांभ लो भाई, जिन्नियां कु पार्टियां थोड़े कोल बाकी बचियां, जे तुसीं ना सांभे उह, जे तुसीं उहनां दा हिसाब किताब ना चंगे तरीके कीता, जे तुसीं सीटां दी वंड छेती ना कीती, जे इलैक्शन मैनीफेस्टो छेती ना जारी कीता, फिर काम उधरले पासे नूं चले जाणा, फिर ना जे तुसीं आखियो। हुण माहौल बणिया, हुण उधरले पासे नूं काम जिहड़ा उह तोरन दी लोड़ है। बाकी तुसीं शांति बना के रखियो, जदों तक कल शाम 6 बजे तक किसानां ते सरकार दी मीटिंग नहीं हो जांदी, किसे भी अफवाह दे उत्ते जिहड़ा उह यकीन ना करियो, तत्थ पहलां घोख पड़ताल के उहदे तों बाद ही किसे सूचना नूं अगले पासे जिहड़ी उह भेजण दी कोशिश करियो। असीं आस करदे हां कि कल नूं मामला हल जरूर हो जाएगा, तो सारे जणे आपो अपने घरी जाणगे। सो अज प्राइम फोकस दे विच जे तुहानूं कुछ चीज़ां चंगीयां लगियां, ठीक लगियां, तुहानूं लाइक शेयर कर दिओ, टिप्पणियां कर दिओ, तो मैनू परमजीत सिंह पाठ नूं इत्थे दिओ आ गया। देखते रहना प्राइम एशिया टीवी, तुहाडा अपना, तुहाडे लई।